ओ मेरे घगरे रिवे लौन भिज गई, घगरे रिवे लौन भिज गई, मित्रा वे तेरा तन दीदे पार डेरा, मेरे पट पट पानी आया टंगिया बथेरा, मेरे घगरे रिवे लौन भिज गई, घगरे रिवे लौन भिज गई। सो तुसी 13 साल की उम्र च गायकी की शुरुआत की थी, है ना? उस टाइम दे विच कुड़ियां लई औखा नहीं सी का? नहीं जी, मैं तुम दसदी हाँ कि मेरे मम्मी भी डैडी भी, क्योंकि म्यूजिकल करा, हाँ म्यूजिकल साढ़े सारे घर च म्यूजिक। कुलदीप मानक साहब जी के नाल जो पहली बार खड़ गाया, जिदा कि असं हर एक सुनते उन्होंने को आर्टिस्ट की वो जिन्ना प्यार करते उन्ना ही उन्होंने एक ओहरे का ना डर जहा इज्जत वाला डर। बहुत वधिया सिंगर सीगे, ते क्योंकि मैं उन्होंने 7-8 साल गाया तो मैनू भुलदे नहीं, मेरी आवाज़ भी उदों मच्योर सी, 13 साल के बच्चे की आवाज़ की होगी, राइट? तो कंपनी वाले मानते भी नहीं सी। जो तुसी शुरुआत किया किस तरीके नाल रिहर्सल होंदियां सी, किस तरीके नाल मानक साहब दे नाल तुसी जुगलबंदी, मतलब मैं दसदी हाँ जी, असी दो बारी गीत रिहर्सल करते सी, मुड़ के असी घर आ के काम करते भी गाई जाना, मतलब वाशरूम च नहाउण गए तां भी गाई जाना, साडी रिहर्सल इह हुंदी सी। पहली बार अखाड़े पर खड़ के मानक साहब नाल गाना, वो पल हजे भी जहन च हैगे नहीं, याद ने? जी जी हाँ हाँ, बड़ा मैनू हलाशेरी देंदे सी भी तू तो बहुत अच्छा गाउनी है, गाया जी, फिर दो दो तीन तीन खाड़े करते रहे सी। हाँ जी, तो बहुत वधिया प्रोग्राम चलते सी, एक एक दिन के तीन तीन शो होंदे सी। उस सफ़र नू याद कर दियो, उस उन्हां पलां नू याद कर दियो जदों एक बिल्कुल टीसी ते नाम हुंदा हर कलाकार दा, एक वक्त भी आउंदा है ना, किस तरह महसूस कर दियो, की जहन च यादां आउंदियां ने? हाँ जी, नहीं तां है अभी देखो, अच्छा सिंगर जिवें कुलदीप मानक बहुत अच्छे सिंगर सीगे, ते उन्हां दा हुण ओह बहुत यानी मिस करदे आ, उन्हां नूं काफ़ी मिस करदे आ जी। सरदूल जी एंड नूरी जी की जो आप गल, मैं सरदूल जी नूं बहुत पसंद करती हाँ। वो चढ़ती जवानी मेरी डुल डुल पैंदी, लागे बैगे उंट रखदा तू गेरहाणिया, वे छेती घर मुड़े आवी नहीं तां टुक जुपे आउंदी कोई बेरहाणिया, सत श्री अकाल जी सारिआं नूं, मैं हाँ कमायनी शर्मा। दोस्तों संगीत की जो तो गल आती है ना तो रूह खिड़ती जाती है, पर आप जो पिछे झात मार के देखिए तो एक अखाड़ियां का युग सीगा, एक अजिहे संगीत का युग सीगा जिस दे नाल साडा पंजाबी म्यूजिक इंडस्ट्री का म्यार बहुत उच्चा गया। मानक साहब के वेले की गल करते हैं, मानक साहब जो स्टेज पर खड़ते सी तो कहें कि दूर दूर तक लोगों का कट नज़र आता से, जिमें मेला लग जाता सी, और फिर उन्होंने ही नाल उन्होंने मंच जोड़ा है वो साझा किया एक अजिहे नाम ने जो अज भी पूरी दुनिया के अपने गीतों के जरिए सारे पंजाबियों के दिलों के रास करते हैं। मेरे नाल ने अज एक अजिहे कलाकार मौजूद जिन्हों मिल के मैं बहुत ही वधिया लग्या, एंड आई एम श्योर तुहानू मिल के भी बहुत वधिया लगेगा। बैक टू बैक हिट गाने दिते ते अज भी उन्होंने गाने उन्ने ही ज़्यादा चलते भी ने ते असी सुनते भी हाँ। साडे नाल ने कुलदीप कौर जी, सत श्री अकाल मैम, बहुत बहुत स्वागत जी। सिने पंजाबी सुनने वाले सारे ही दर्शकों को कुलदीप कौर वालों प्यार भरी सत श्री अकाल। पहले तो तुम हूँ भी अपने आप को इन्ना मेनटेनड रखे हुआ है, मैं उही वेख रही थी, एकदम वैल ड्रैसड, एकदम प्रॉपर मेकअप। सो ये मैम शौक है या फिर इस चीज़ में तुम समझे आ कि हाँ टाइम के नाल चलना पैंदा है, मेनटेन करके रखना बहुत जी? एक तो शौक भी आ, अच्छा शौक भी आ, तो अपने आप को मेनटेन दुनिया में रखना भी है जी। हाँ जी, दोवें चीज़ा। ओके, सो कैनेडा तो आए हो हमने तुम? हाँ जी हाँ जी, मैं 2 साल हो गए कनेडा तो आई हूँ। हाँ जी, तो बस मैं अपने घर च वधिया जी, हुण खुश हो? हाँ जी खुश। ओके, सो तुसी 13 साल की उम्र च गायकी की शुरुआत की थी, है ना? उस टाइम दे विच कुड़ियां लई औखा नहीं सी का? नहीं जी, मैं तुहानू दसदी हाँ कि मेरे मम्मी भी डैडी भी, क्योंकि म्यूजिकल करा, हाँ म्यूजिकल साढ़े सारे घर च म्यूजिक, तो मैं छोटी हुंदी मतलब मैं थोनों अपनी हड़बीती दसदी हाँ, मैं बर्तन जे मांजिया जी छोटी बच्ची, तो वह मैं गाना गाई जावा आपके पीछे पड़ गई मैं दिल लेके मैं तो जाऊँगी, वह गाना आया सी एक नारी एक ब्रह्मचारी का, वो मेरी चाची जी कहिंदे ना पापा जी, वह रैसल कर रहे सी, कहिंदे पापा जी भी कुलदीप कौर कितना सोहना गा रही है, बई
ਮੈਨੂੰ ਕਾਂਤੀ ਕਹਿੰਦੇ ਸੀ ਘਰ 'ਚ, ਕਾਂਤੀ ਨੂੰ ਮੈਨੂੰ ਉਠਾ ਕੇ ਅਤੇ ਕਹਿੰਦੇ ਚੱਲ ਤੂੰ ਇਹਦੇ 'ਤੇ ਗਾ, ਮੈਂ ਉਹਦੇ 'ਤੇ ਗਾਇਆ ਅਤੇ ਮੇਰੇ ਡੈਡੀ ਕਹਿੰਦੇ ਉਸ ਤੋਂ ਬਾਅਦ ਬਰਤਨ ਹੀ ਨਹੀਂ ਮਾਂਜੇ। ਅੱਛਾ, ਫਿਰ ਬਸ ਗਾਇਆ। ਬਸ ਗਾਇਆ ਜੀ। ਅਤੇ ਕੁਲਦੀਪ ਮਾਨਕ ਸਾਹਿਬ ਜੀ ਦੇ ਨਾਲ ਜਦੋਂ ਪਹਿਲੀ ਵਾਰ ਖੜ ਗਾਇਆ, ਜਿੱਦਾਂ ਕਿ ਅਸੀਂ ਹਰ ਇੱਕ ਨੂੰ ਸੁਣਦੇ ਹਾਂ ਉਹਨਾਂ ਦੇ ਕੋ ਆਰਟਿਸਟ ਕੀ ਉਹ ਜਿੰਨਾ ਪਿਆਰ ਕਰਦੇ ਸੀ ਓਨਾ ਹੀ ਉਹਨਾਂ ਦੇ ਇੱਕ ਔਰੇ ਦਾ ਨਾ ਡਰ ਜਿਹਾ ਸੀ, ਇੱਜ਼ਤ ਵਾਲਾ ਡਰ। ਬਹੁਤ ਵਧੀਆ ਸਿੰਗਰ ਸੀਗੇ ਅਤੇ ਕਿਉਂਕਿ ਮੈਂ ਉਹਨਾਂ ਨਾਲ 7-8 ਸਾਲ ਗਾਇਆ ਅਤੇ ਮੈਨੂੰ ਭੁੱਲਦੇ ਨਹੀਂ ਉਹ, ਸਾਡੀ ਫੈਮਿਲੀ ਰਿਲੇਸ਼ਨ ਸੀ ਉਹਨਾਂ ਨਾਲ। ਹਾਂਜੀ। ਅਤੇ ਅਸੀਂ ਪਹਿਲੋਂ ਤਰੀਕੇ ਰਹਿੰਦੇ ਸੀ, ਫਿਰ ਅਸੀਂ ਘਰ ਵੀ ਇੱਥੇ ਲੈ ਕੇ ਦਿੱਤਾ ਅਤੇ ਬਹੁਤ ਵਧੀਆ, ਬਹੁਤ ਵਧੀਆ ਗਾਇਆ ਜੀ। ਮੇਰੀ ਰਿਕਾਰਡਿੰਗ ਵੀ ਬਹੁਤ ਚੱਲੀ ਅਤੇ ਬਹੁਤ ਅੱਛੇ ਸਿੰਗਰ ਸੀ ਜੀ। ਪਹਿਲਾ ਗੀਤ ਜਿਹੜਾ ਉਹਨਾਂ ਦੇ ਨਾਲ ਬੜਾ ਸੁਪਰ ਡੁਪਰ ਹਿੱਟ ਗੀਤ ਹੋ ਗਿਆ, ਔਰ ਉਸ ਤੋਂ ਬਾਅਦ ਉਹਦੀ ਫਰਮਾਇਸ਼ ਅੱਜ ਤੱਕ ਤੁਹਾਨੂੰ ਆਉਂਦੀ। ਹਾਂਜੀ, ਯਾਰ ਦਾ ਚੌਥਾ ਗੇੜਾ। ਹਾਂਜੀ। ਅਤੇ ਇੱਕ ਸੀਗਾ ਅੱਲਾ ਕਿਤੇ ਦੇਵੇ ਨਾ ਵਿਛੋੜਵੇਂ ਮਿਰਜਿਆ ਜੀ। ਅਤੇ ਹਾਂ, ਇਹ ਵੀ ਬਹੁਤ ਚੱਲਿਆ, ਬਹੁਤ ਗਾਣੇ ਆਏ ਮੇਰੇ ਆਪਣੇ ਕੁਲਦੀਪ ਮਾਨਕ ਜੀ ਨਾ। ਹਾਂਜੀ, ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ ਵੀ। ਹਾਂਜੀ, ਇਹ ਫਿਲਮ ਦਾ ਸੀਗਾ ਜੀ। ਫਿਲਮ 'ਚ ਸਾਡੇ ਚੰਡੀਗੜ੍ਹ ਸੀਗੀ ਸ਼ੂਟਿੰਗ ਅਤੇ ਉਹਦੇ 'ਤੇ ਫਿਲਮਾਇਆ ਸੀ। ਹਾਂਜੀ ਜੀ। ਅਤੇ ਇੱਕ ਗਾਣਾ ਮੈਨੂੰ ਬੜਾ ਪਸੰਦ ਸੀ, ਘੱਗਰੇ ਦੀ ਵੇ। ਹਾਂਜੀ ਹਾਂਜੀ, ਉਹ ਮੈਂ 13 ਸਾਲ ਦੀ ਉਮਰ ਜਦੋਂ ਸ਼ੁਰੂ ਕੀਤਾ ਅਤੇ ਉਦੋਂ ਮੈਂ ਗਾਇਆ ਸੀ ਜੀ। ਘੱਗਰੇ ਲਾਉਣ ਭੇਜੀ ਗਈ, ਫਿਰ ਸੁਪਰ ਹਿੱਟ ਗਈ ਕਿਉਂਕਿ ਮੇਰੀ ਆਵਾਜ਼ ਵੀ ਉਹਦੇ ਉਹਨਾਂ ਮਚਿਓਰ ਸੀ, 13 ਸਾਲ ਦੇ ਬੱਚੇ ਦੀ ਆਵਾਜ਼ ਕੀ ਹੋਊਗੀ। ਰਾਈਟ। ਅਤੇ ਕੰਪਨੀ ਵਾਲੇ ਮੰਨਦੇ ਵੀ ਨਹੀਂ ਸੀਗੇ ਹੈ ਨਾ ਜੀ। ਅਤੇ ਫਿਰ ਮੰਨੇ ਕਿਸ ਤਰ੍ਹਾਂ ਮੰਨੇ ਉਹ? ਫਿਰ ਦਰਦਾਰ ਭਾਅ ਜੀ ਕਹਿੰਦੇ ਵੀ ਜੇ ਇਹ ਬੱਚਾ ਮੈਂ ਲੈ ਕੇ ਆਈ ਹਾਂ, ਕੁੜੀ ਨੂੰ ਮਤਲਬ ਲੈ ਕੇ ਆਈ ਹਾਂ, ਲੈ ਕੇ ਆਏ ਹਾਂ ਅਤੇ ਤੁਸੀਂ ਇਹਨੂੰ ਸੁਣੋ ਜ਼ਰੂਰ, ਜੇ ਨਾ ਗੀਤ ਕੀਤਾ ਤਾਂ ਮੈਂ ਖਰਚਾ ਸਾਰਾ ਦੇਊਂਗਾ। ਅੱਛਾ। ਫਿਰ ਉਹ ਕੰਪਨੀ ਨੂੰ, ਅਤੇ ਉਹ ਕਹਿੰਦੇ ਜੇ ਨਾ ਚੱਲਿਆ ਤਾਂ ਮੈਂ ਖਰਚਾ ਦੇ ਦੂੰਗਾ। ਅਤੇ ਉਹ ਗੀਤ ਸੁਪਰ ਹਿੱਟ ਹੋਇਆ ਅਤੇ ਫਿਰ ਜੀ ਫਿਰ ਬਸ ਚੱਲ ਸੋ ਚੱਲ, ਸਾਰੇ ਗੀਤ ਸੁਪਰ ਹਿੱਟ ਜੀ। ਅਤੇ ਹੁਣ ਕਿਉਂਕਿ 13 ਸਾਲ ਦੀ ਉਮਰ ਤੋਂ ਸ਼ੁਰੂਆਤ ਇਸ ਗੀਤ ਤੋਂ ਹੋਈ, ਅਸੀਂ ਇੰਟਰਵਿਊ ਦੀ ਵੀ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਇਸੇ ਗੀਤ ਤੋਂ। ਠੀਕ ਹੈ ਜੀ। ਘੱਗਰੇ ਲਾਉਣ ਭਿੱਜ ਗਈ, ਉਹ ਮੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ ਲਾਉਣ ਭਿੱਜ ਗਈ, ਮਿੱਤਰਾ ਵੇ ਤੇਰਾ ਤਨ ਦੀਦੇ ਪਾਰ ਡੇਰਾ, ਮੇਰੇ ਪੱਟ ਪੱਟ ਪਾਣੀ ਆਇਆ ਟੰਗਿਆ ਬਥੇਰਾ, ਮੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ ਲਾਉਣ ਭਿੱਜ ਗਈ। ਕਿਆ ਬਾਤ ਹੈ। ਸੋ ਬਹੁਤ ਖੂਬਸੂਰਤ ਹੈ ਨਾ ਹਜੇ ਵੀ ਜੀ। ਥੈਂਕ ਯੂ ਜੀ। ਹਾਂਜੀ ਹਾਂਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਗਾਇਕੀ ਜਿਹੜੀ ਹੈਗੀ ਹੈ ਉਸ ਦੇ ਵਿੱਚ ਬਹੁਤ ਅਲੱਗ ਅਲੱਗ ਤਰੀਕੇ ਦੇ ਵੇਰੀਏਸ਼ਨਸ ਆ ਚੁੱਕੇ ਨੇ ਹੈ ਨਾ। ਹਾਂਜੀ ਹਾਂਜੀ। ਜਦੋਂ ਤੁਸੀਂ ਸ਼ੁਰੂਆਤ ਕੀਤਾ ਸੀ ਕਿਸ ਤਰੀਕੇ ਦੇ ਨਾਲ ਰਿਹਰਸਲਸ ਹੁੰਦੀਆਂ ਸੀਗੀਆਂ, ਕਿਸ ਤਰੀਕੇ ਦੇ ਨਾਲ ਮਾਨਕ ਸਾਹਿਬ ਦੇ ਨਾਲ ਤੁਸੀਂ ਜੁਗਲਬੰਦੀ ਮਤਲਬ ਪ੍ਰੈਕਟਿਸ? ਮੈਂ ਤੁਹਾਨੂੰ ਦੱਸਦੀ ਹਾਂ ਜੀ, ਅਸੀਂ 2 ਵਾਰੀ ਗੀਤ ਰਿਹਰਸਲ ਕਰਦੇ ਸੀ, ਮੁੜ ਕੇ ਅਸੀਂ ਘਰ ਆ ਕੇ ਕੰਮ ਕਰਦੇ ਵੀ ਗਾਈ ਜਾਣਾ, ਮਤਲਬ ਵਾਸ਼ਰੂਮ 'ਚ ਨਹਾਉਣ ਗਏ ਤਾਂ ਵੀ ਗਾਈ ਜਾਣਾ, ਸਾਡੀ ਰਿਹਰਸਲ ਇਹ ਹੁੰਦੀ ਸੀ ਅਤੇ ਫਿਰ ਉਹ ਗੀਤ ਵੀ ਮੂੰਹ ਜ਼ਬਾਨੀ ਯਾਦ ਹੋ ਜਾਂਦਾ ਸੀ। ਅਤੇ ਜਿਹੜੇ ਸਾਜ਼ ਦੇ ਨਾਲ ਕਹਿੰਦੇ ਆ ਕਿ ਹੈ ਨਾ, ਕਿਉਂਕਿ ਅਖਾੜੇ ਅਖਾੜਿਆਂ ਦਾ ਟ੍ਰੈਂਡ ਤੁਹਾਡੇ ਤੋਂ ਸ਼ੁਰੂ ਹੋਇਆ। ਹਾਂਜੀ ਹਾਂਜੀ, ਹੈ ਨਾ। ਔਰ ਉਸ ਟਾਈਮ ਦੇ ਵਿੱਚ ਅਖਾੜਿਆਂ ਦਾ ਬੜਾ ਮੁੱਲ ਹੁੰਦਾ ਸੀਗਾ। ਜੀ ਜੀ। ਸੋ ਪਹਿਲੀ ਵਾਰ ਅਖਾੜੇ 'ਤੇ ਖੜ ਕੇ ਮਾਨਕ ਸਾਹਿਬ ਨਾਲ ਗਾਣਾ, ਉਹ ਪਲ ਹਜੇ ਵੀ ਜ਼ਹਿਨ 'ਚ ਹੈਗੇ ਨੇ, ਯਾਦ ਨੇ? ਜੀ ਜੀ, ਹਾਂ ਹਾਂ। ਪਹਿਲੀ ਵਾਰ ਅਸੀਂ ਗਏ ਅਤੇ ਉਹ ਸਾਡੇ 'ਤੇ ਬਿਲਕੁਲ ਇੱਦਾਂ ਸੀ ਜਿੱਦਾਂ ਅਸੀਂ ਬਿਲਕੁਲ ਘਰ ਦੇ ਹੁੰਦੇ, ਜਿਵੇਂ ਫੈਮਿਲੀ ਰਿਲੇਸ਼ਨ ਸੀ ਸਾਡੇ। ਹਾਂਜੀ। ਅਤੇ ਬੜਾ ਮੈਨੂੰ ਹਲਾਸ਼ੇਰੀ ਦਿੰਦੇ ਸੀ ਵੀ ਤੂੰ ਤਾਂ ਬਹੁਤ ਅੱਛਾ ਗਾਉਂਦੀ ਆ, ਅਤੇ ਅਸੀਂ ਗਾਇਆ ਜੀ। ਫਿਰ 2-2 3-3 ਅਖਾੜੇ ਕਰਦੇ ਰਹੇ ਅਸੀਂ। ਹਾਂਜੀ। ਅਤੇ ਬਹੁਤ ਵਧੀਆ ਪ੍ਰੋਗਰਾਮ ਚੱਲਦੇ ਸੀ, ਇੱਕ ਇੱਕ ਦਿਨ ਦੇ 3-3 ਸ਼ੋਅ ਹੁੰਦੇ ਸੀ ਸਾਨੂੰ ਜੀ। ਅਤੇ ਉਹ ਫਿਰ ਯਾਦ ਆਉਂਦੇ ਆ ਹੁਣ ਵੀ ਸਾਨੂੰ, ਮਤਲਬ ਟਾਈਮ ਤਾਂ ਫਿਰ ਟਾਈਮ ਹੀ ਨਿਕਲ ਜਾਂਦਾ। ਹਾਂਜੀ। ਅਤੇ ਅੱਜ ਜਦੋਂ ਤੁਸੀਂ ਇਕੱਲੇ ਬਹਿ ਕੇ ਹੈ ਨਾ ਪਿਛਲਾ ਸਮਾਂ ਯਾਦ ਕਰਦੇ ਹੋ, ਆਪਣੀ ਗਾਇਕੀ ਦੇ ਸਫ਼ਰ ਨੂੰ ਯਾਦ ਕਰਦੇ ਹੋ, ਉਹ ਸਫ਼ਰ ਨੂੰ ਯਾਦ ਕਰਦੇ ਹੋ, ਉਸ ਉਹਨਾਂ ਪਲਾਂ ਨੂੰ ਯਾਦ ਕਰਦੇ ਹੋ ਜਦੋਂ ਇੱਕ ਬਿਲਕੁਲ TC 'ਤੇ ਨਾਮ ਹੁੰਦਾ ਹਰ ਕਲਾਕਾਰ ਦਾ, ਇੱਕ ਉਹ ਵਕਤ ਵੀ ਆਉਂਦਾ ਹੈ ਨਾ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਕੀ ਜ਼ਹਿਨ 'ਚ ਯਾਦਾਂ ਆਉਂਦੀਆਂ ਨੇ? ਹਾਂਜੀ, ਨਹੀਂ ਇਹ ਤਾਂ ਹੈ ਵੀ ਦੇਖੋ ਅੱਛਾ ਸਿੰਗਰ ਜਿਵੇਂ ਕੁਲਦੀਪ ਮਾਨਕ ਬਹੁਤ ਅੱਛੇ ਸਿੰਗਰ ਸੀਗੇ ਅਤੇ ਉਹਨਾਂ ਦਾ ਹੁਣ ਉਹ ਬਹੁਤ ਯਾਨੀ ਮਿਸ ਕਰਦੇ ਹਾਂ, ਉਹਨਾਂ ਨੂੰ ਕਾਫੀ ਮਿਸ ਕਰਦੇ ਹਾਂ ਜੀ। ਅਤੇ ਕੀ ਹੋ ਸਕਦਾ ਹੁਣ ਉਸ ਕੁਦਰਤ ਦੇ ਅੱਗੇ ਤਾਂ ਜ਼ੋਰ ਹੀ ਨਹੀਂ ਨਾ ਕਿਸੇ ਦਾ। ਹਾਂਜੀ ਬਿਲਕੁਲ। ਅਤੇ ਜੇ ਤੁਸੀਂ ਸਿਰਫ ਆਪਣੇ ਸਫ਼ਰ ਨੂੰ ਵੇਖਦੇ ਹੋ, 13 ਸਾਲ ਦੀ ਉਮਰ ਤੋਂ ਸ਼ੁਰੂਆਤ ਕੀਤੀ, ਹਜੇ ਤੱਕ ਤੁਸੀਂ ਸਟਿਲ ਵਰਕਿੰਗ ਹੋ, ਸਟਿਲ ਤੁਸੀਂ ਜੀ ਜੀ ਕਰ ਰਹੀ ਹਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਹੁਣ ਵੀ ਮੇਰਾ ਗੀਤ ਚੱਲ ਰਿਹਾ ਜੈ ਮਸਤਾਂ ਦੀ ਬੋਲ ਫਿਦਾ ਚੈਨਲ 'ਤੇ, ਅਤੇ ਇੱਕ ਪਹਿਲੇ ਵੀ ਆਉਂਦਾ ਰਿਹਾ, ਫਿਰ ਮੈਂ ਭੇਟ ਕੀਤੀ ਮਾਤਾ ਦੀ ਭੇਟ ਕੀਤੀ, ਲੇਕਿਨ ਮੈਂ ਆਪਣੇ ਆਪ ਨੂੰ ਐਵੇਂ ਸਮਝਦੀ ਹਾਂ ਵੀ ਮੈਂ ਉਵੇਂ ਹੀ ਹਾਂ ਬਸ। ਅੱਛਾ, ਸਹੀ ਗੱਲ ਆ ਜੀ। ਅਤੇ ਅੱਜ ਵੀ ਜਦੋਂ ਅਖਾੜਿਆਂ 'ਤੇ ਖੜ ਅਗਾਉਂਦੇ ਹੋ ਜਾਂ ਕੁਛ ਪਿੱਛੇ ਜਾ ਕੇ, ਥੋੜ੍ਹੇ ਪਹਿਲੇ ਟਾਈਮ ਦੀ ਗੱਲ ਕਰੀ, ਕੈਨੇਡਾ ਸੀਗੇ ਤੁਸੀਂ ਪਹਿਲਾਂ ਹੈ ਨਾ, ਅਤੇ ਕਿਹੜੇ ਗਾਣੇ ਦੀ ਡਿਮਾਂਡ ਸਭ ਤੋਂ ਵੱਧ ਆਉਂਦੀ ਹੈ ਲੋਕਾਂ ਨੂੰ ਹਜੇ ਵੀ ਜਿਹਦੇ ਨਾਲ ਪਛਾਣ ਹੈ?
ਮੈਂ ਘੱਗਰੇ ਲਾਉਣ ਭਿੱਜ ਗਈ ਇਸ ਗੀਤ ਦੀ ਆਉਂਦੀ ਹੈ ਜੀ ਬਹੁਤ ਜ਼ਿਆਦਾ ਤੇ ਜੇ ਗੱਲ ਕਰੀਏ ਤੁਹਾਡੀ ਹੈ ਨਾ ਤੁਸੀਂ ਦਹਾਕੇ ਹੰਡਾਏ ਨੇ ਇਸ ਮਿਊਜ਼ਿਕ ਇੰਡਸਟਰੀ ਦੇ ਵਿੱਚ ਅੱਗੇ ਤੁਹਾਡੇ ਬੇਟੇ ਨੇ ਠੀਕ ਹੈ ਰਣ ਬੋਤਲ ਵਰਗੀ ਗਾਣਾ ਬਹੁਤ ਚੱਲਿਆ ਪਰ ਅਨਫੋਰਚੁਨੇਟਲੀ ਦੇਖੋ ਏਦਾਂ ਮੰਨਿਆ ਜਾਂਦਾ ਹੈ ਆਮ ਲੋਕਾਂ ਤੋਂ ਕਿ ਅੱਛਾ ਇਹ ਤੇ ਕਲਾਕਾਰ ਨੇ ਨਾ ਅੱਗੇ ਬੱਚੇ ਇਹਨਾਂ ਦੇ ਕਲਾਕਾਰ ਹੀ ਬਣਨਗੇ ਇਹਨਾਂ ਦਾ ਘਰਾਨਾ ਇਹ ਹੈ ਨਾ ਅੱਗੇ ਤੇ ਇਹੀ ਹੋਣਾ ਸੀਗਾ ਪਰ ਤੁਹਾਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਬਹੁਤ ਜੀ ਬਹੁਤ ਜ਼ਿਆਦਾ ਜੀ ਇਹ ਗੀਤ ਬੀਟੂ ਜਿਹੜਾ ਮੈਨੂੰ ਤਾਂ ਹੁਣ ਉਹਦਾ ਨਾਮ ਹੀ ਨਹੀਂ ਯਾਦ ਇੰਨਾ ਉਹ ਇੰਗਲੈਂਡ ਤੋਂ ਆਇਆ ਅਤੇ ਉਹਨੇ ਨਾ ਸਾਨੂੰ ਬੁਲਾਇਆ ਮੈਨੂੰ ਅਤੇ ਬੇਟੇ ਨੂੰ ਅਸੀਂ ਚਲੇ ਗਏ ਮੁੱਲਾਂਪੁਰ ਹੈ ਨਾ ਉਹਨੇ ਆਪਣੇ ਲੈਪਟੋਪ 'ਤੇ ਗੀਤ ਕਰ ਲਿਆ ਇਹ ਮਤਲਬ ਸਥਾਈ ਵੀ ਨਹੀਂ ਚੰਗੀ ਤਰ੍ਹਾਂ ਕੀਤੀ ਗੀਤ ਕਰਕੇ ਕਹਿੰਦਾ ਚੰਗਾ ਜੀ ਬਹੁਤ ਅੱਛਾ ਕੋਈ ਰਿਕਾਰਡਿੰਗ ਵੀ ਨਹੀਂ ਕੀਤੀ ਉਹਨੇ ਸਹੀ ਅਤੇ ਜਾ ਕੇ ਜੀ ਉਹਨੇ ਜਦੋਂ ਕੱਢਿਆ ਗੀਤ ਇੰਨਾ ਗੀਤ ਚੱਲਿਆ ਡੀਜੇ 'ਤੇ ਜਿੱਥੇ ਅਸੀਂ ਜਾਇਆ ਕਰੀਏ ਉੱਥੇ ਤਾਂ ਡੀਜੇ 'ਤੇ ਗੀਤ ਤੇ ਸਾਨੂੰ ਤਾਂ ਕੋਈ ਪਛਾਣੇ ਹੀ ਨਾ ਬੇਟੇ ਦਾ ਇੰਨਾ ਸੋਹਣਾ ਗਾਇਆ ਸੀਗਾ ਬਹੁਤ ਚੱਲਿਆ ਜੀ ਸੁਪਰ ਹਿੱਟ ਗੀਤ ਜੀ ਰਣ ਬੋਤਲ ਵਰਗੀ ਪਹਿਲਾਂ ਮੇਰੀ ਸਿਸਟਰ ਦਾ ਗਾਇਆ ਸੀ ਕਮਲਾ ਜੀ ਦਾ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਰਿਮੈਕਸ ਕਰਕੇ ਬਹੁਤ ਚੱਲਿਆ ਜੀ ਲੇਕਿਨ ਉਹ ਬੰਦੇ ਨੇ ਸਾਨੂੰ ਪਛਾਣਿਆ ਹੀ ਨਹੀਂ ਅਸੀਂ ਇੱਕ ਫੰਕਸ਼ਨ 'ਤੇ ਗਏ ਉਹਨੇ ਸਾਨੂੰ ਬੁਲਾਇਆ ਅਤੇ ਮੈਂ ਕਿਹਾ ਵੀ ਚੱਲ ਸ਼ਾਇਦ ਕੋਈ ਗਿਫਟ ਹੀ ਦੇ ਦੇ ਹੈ ਨਾ ਪਰ ਉਸ ਬੰਦੇ ਨੇ ਅਸੀਂ ਗਾਇਆ ਸਟੇਜ 'ਤੇ ਉਹਨੇ ਨਾਮ ਵੀ ਨਹੀਂ ਦਿੱਤਾ ਪਰ ਮੈਨੂੰ ਬੜਾ ਮੇਰੇ ਮਨ ਨੂੰ ਫੀਲ ਹੋਇਆ ਅਤੇ ਕੀ ਕਰੀਏ ਜੀ ਦੱਸੋ ਫਿਰ ਇਹੋ ਜਿਹੇ ਬੰਦੇ ਦਾ ਕੀ ਬਣਦਾ ਕੁਛ ਨਹੀਂ ਜੀ ਬਿਲਕੁਲ ਆਵਾਜ਼ ਮੇਰੇ ਬੇਟੇ ਦੀ ਇੰਨੀ ਸੋਹਣੀ ਆ ਬਹੁਤ ਅੱਛਾ ਗਾ ਰਿਹਾ ਪਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਹੁਣ ਤਾਂ ਫਿਰ ਤੋਂ ਸ਼ੁਰੂਆਤ ਕਰ ਰਹੇ ਨੇ ਥੈਂਕ ਯੂ ਥੈਂਕ ਯੂ ਖਾੜਿਆਂ ਤੇ ਖੜ ਤੁਸੀਂ ਗਾਇਆ ਅੱਜ ਉਹਨਾਂ ਨੂੰ ਵੀ ਸ਼ੋਅ ਸੁਣਾ ਰਹੇ ਨੇ ਅੱਜ ਤੁਹਾਡੀ ਇੰਟਰਵਿਊ ਦੇਖੀ ਬਹੁਤ ਵਧੀਆ ਸੀ ਜੀ ਜੀ ਥੈਂਕ ਯੂ ਸੋ ਮਚ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਜਦੋਂ ਕੁਛ ਅਜਿਹੇ ਪਲ ਜ਼ਿੰਦਗੀ ਦੇ ਵਿੱਚ ਆ ਜਾਂਦੇ ਨੇ ਉਤਾਰ ਚੜਾਵ ਤੁਸੀਂ ਵੀ ਕਲਾਕਾਰ ਹੋ ਉਹ ਵੀ ਕਲਾਕਾਰ ਨੇ ਲੇਕਿਨ ਤੁਸੀਂ ਉੱਥੇ ਮਦਰ ਵੀ ਹੋ ਤੁਸੀਂ ਉੱਥੇ ਲੇਡੀ ਵੀ ਹੋ ਹੈ ਨਾ ਸੋ ਅਜਿਹੇ ਦੌਰ ਦੇ ਵਿੱਚ ਖੁਦ ਨੂੰ ਸੰਭਾਲਣਾ ਔਰ ਫਿਰ ਆਪਣੀ ਕਲਾ ਨੂੰ ਫਿਰ ਲੋਕਾਂ ਤੱਕ ਪਹੁੰਚਾਉਣਾ ਇਹ ਕਿਸ ਤਰ੍ਹਾਂ ਦਾ ਸਫ਼ਰ ਹੈ ਔਰ ਇਹ ਕਿੰਨਾ ਮੁਸ਼ਕਿਲ ਹੈ ਵੈਸੇ ਬਹੁਤ ਮੁਸ਼ਕਿਲ ਆ ਜੀ ਇੱਕ ਲੇਡੀ ਵਾਸਤੇ ਤਾਂ ਹਾਂ ਰਾਈਟ ਫਿਰ ਵੀ ਚਲੋ ਆਪਣੇ ਆਪ ਨੂੰ ਬਹੁਤ ਜ਼ਿਆਦਾ ਅਸੀਂ ਮੈਂਟੇਨ ਕਰਕੇ ਰੱਖਦੇ ਹਾਂ ਹੁਣ ਅਜੇ ਤੱਕ ਵੀ ਮੈਂ ਰੈਸਲ ਕਰਦੀ ਹਾਂ ਆਪਣੇ ਬੇਟੇ ਨੂੰ ਵੀ ਕਹਿੰਦੀ ਹਾਂ ਕਿ ਆਪਣਾ ਨਾਂ ਹੈ ਤੇਰੀ ਮਦਰ ਦਾ ਇੰਨਾ ਨਾਂ ਹੈ ਨਾ ਮੇਰੇ ਹਸਬੈਂਡ ਵੀ ਮੇਰੇ ਨਾਲ ਸਿੰਗਰ ਸੀਗੇ ਉਹ ਵੀ ਥੋੜ੍ਹਾ ਥੋੜ੍ਹਾ ਗਾ ਲੈਂਦੇ ਸੀ ਬਹੁਤ ਅੱਛਾ ਗਾਉਂਦੇ ਸੀ ਮੈਂ ਬੇਟੇ ਨੂੰ ਕਿਹਾ ਵੀ ਦੇਖ ਮਿਹਨਤ ਕਰੋ ਅਤੇ ਆਪਣਾ ਨਾਂ ਬਣਾਓ ਠੀਕ ਹੈ ਨਾ ਅਤੇ ਇਸ ਕਰਕੇ ਉਹਨੂੰ ਇਹੀ ਸਮਝਾਈਦਾ ਆ ਜੀ ਤੇ ਚਲੋ ਵਧੀਆ ਮਿਹਨਤ ਕਰੂਗਾ ਤਾਂ ਜ਼ਿੰਦਗੀ 'ਚ ਕਾਮਯਾਬ ਹੋਊਗਾ ਤੁਸੀਂ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਦੇ ਸੰਗੀਤ ਦੇ ਵਿੱਚ ਉਦੋਂ ਦੇ ਕਲਾਕਾਰਾਂ ਦੇ ਵਿੱਚ ਜੇ ਅੱਜ ਕੱਲ੍ਹ ਦੀ ਪੂਰੀ ਜਰਨੀ ਅਸੀਂ ਟਰੈਪ ਕਰੀਏ ਹੈ ਨਾ ਅਤੇ ਕੀ ਫਰਕ ਤੁਸੀਂ ਮਹਿਸੂਸ ਕਰਦੇ ਹੋ ਕਿਸ ਚੀਜ਼ ਦੀ ਘਾਟ ਹੋ ਚੁੱਕੀ ਹੈ ਕਿਸ ਚੀਜ਼ ਦਾ ਵਾਧਾ ਹੋ ਚੁੱਕਿਆ ਹੈ ਮੈਂ ਤੁਹਾਨੂੰ ਦੱਸ ਦੇ ਕਿ ਜਿਹੜੇ ਸਾਡੇ ਗੀਤ ਨੇ ਸਾਡੇ ਗੀਤ ਹਜੇ ਵੀ ਲੋਕ ਸੁਣਦੇ ਆ ਹਜੇ ਵੀ ਸਾਡੇ ਯੂਟਿਊਬਾਂ 'ਤੇ ਪਾਏ ਹੋਏ ਆ ਜਿਵੇਂ ਪੁਰਾਣੇ ਅਖਾੜੇ ਸਾਡੇ ਹੈ ਨਾ ਉਹਦੇ ਮਤਲਬ ਇੱਦਾਂ ਚੱਲਦੇ ਆ ਅਤੇ ਜਿਹੜੇ ਨਵੇਂ ਸਿੰਗਰ ਆ ਦੇਖੋ ਅਤੇ ਉਹਨਾਂ ਦੇ ਗੀਤ ਮਤਲਬ ਚਾਰ ਕੁ ਦਿਨ ਚੱਲਦੇ ਚਾਹੇ ਗੀਤ ਵਧੀਆ ਵੀ ਆ ਲੇਕਿਨ ਇਹ ਪਤਾ ਨਹੀਂ ਕੀ ਗੱਲ ਆ ਵੀ ਚਾਰ ਕੁ ਦਿਨ ਚੱਲ ਕੇ ਲੋਕ ਹਾਂ ਭੁੱਲ ਜਾਂਦੇ ਆ ਲੇਕਿਨ ਸਾਡੇ ਹਜੇ ਵੀ ਗੀਤ ਚੱਲਦੇ ਆ ਮੇਰਾ ਛਿੰਦਾ ਜੀ ਨਾਲ ਗੀਤ ਆਇਆ ਸੀ ਸੁਰਿੰਦਰ ਛਿੰਦਾ ਜੀ ਨਾਲ ਗਾਇਆ ਮੈਂ ਰਮਲਾ ਜੀ ਨਾਲ ਵੀ ਗਾਇਆ ਅਤੇ ਉਹਨਾਂ ਨਾਲ ਗੀਤ ਆਇਆ ਸੀਗਾ ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ ਅਤੇ ਇਹ ਬਹੁਤ ਚੱਲਿਆ ਅਤੇ ਉਹ ਛਿੰਦਾ ਜੀ ਨਾਲ ਚੱਲਿਆ ਘੁੰਡ ਚੱਕ ਮਾਰਦੇ ਸਲੂਟ ਗੋਰੀਏ ਸੁਪਰ ਹਿੱਟ ਗੀਤ ਜੀ ਅਤੇ ਸਾਨੂੰ ਹਜੇ ਵੀ ਲੋਕ ਇੰਨੇ ਮਤਲਬ ਯਾਦ ਕਰਦੇ ਇੰਨੇ ਸਾਡੇ ਫੈਨ ਨੇ ਵੀ ਸਾਨੂੰ ਫੋਟੋਆਂ ਬਣਾ ਬਣਾ ਭੇਜਦੇ ਆ ਉਹ ਗੁੱਡ ਮੋਰਨਿੰਗ ਦੀਆਂ ਫਿਰ ਆਪਣੇ ਆਪ 'ਤੇ ਬੜਾ ਮਾਣ ਹੁੰਦਾ ਵੀ ਅਸੀਂ ਵਧੀਆ ਕੀਤਾ ਹਾਂਜੀ ਮੇਰੇ ਨਵੇਂ ਸਿੰਗਰਾਂ ਨੂੰ ਇਹੀ ਆ ਵੀ ਮਿਹਨਤ ਕਰੋ ਗਾਓ ਪਰ ਅੱਛਾ ਗਾਓ ਹਾਂਜੀ ਸੋ ਛਿੰਦਾ ਜੀ ਦੀ ਤੁਸੀਂ ਗੱਲ ਕੀਤੀ ਆ ਉਹ ਵੀ ਇੱਕ ਬਹੁਤ ਕਮਾਲ ਦੇ ਫਨਕਾਰ ਨੇ ਕਲਾਕਾਰ ਨੇ ਹੈ ਨਾ ਸੋ ਉਹਨਾਂ ਦੇ ਨਾਲ ਕੋਈ ਇੱਕ ਯਾਦ ਸਾਂਝੀ ਕਰਨੀ ਹੋਵੇ ਮਤਲਬ ਯਾਦ ਤਾਂ ਇਹੀ ਵੀ ਗੀਤ ਉਹਨਾਂ ਨਾਲ ਕਾਫੀ ਚੱਲੇ ਮੇਰੇ ਮਤਲਬ ਘੁੰਡ ਚੱਕ ਮਾਰਦੇ ਸਲੂਟ ਗੋਰੀਏ ਚੱਲੇ ਭੌਰ ਪੜਦੇ ਸੀ ਹੁਣ ਮੇਰੀ ਨਾ ਉਹ ਰੈਸਲ ਵੀ ਨਹੀਂ ਗਈ ਹੈਗੀ ਫਿਰ ਵੀ ਹਾਂਜੀ ਫਿਰ ਮੈਂ ਥੋੜ੍ਹਾ ਜਿਹਾ ਸੁਣਾ ਦਿੰਦੀ ਹਾਂ ਜੀ ਉਹ ਚੜ੍ਹਦੀ ਜਵਾਨੀ ਮੇਰੀ ਡੁੱਲ ਡੁੱਲ ਪੈਂਦੀ ਲਾ ਕੇ ਬਹਿ ਗਈ ਉੱਟ ਰੱਖਦਾ ਤੂੰ ਗੇਰ ਹਾਣੀਆਂ ਵੇ ਛੇਤੀ ਘਰ ਮੁੜਿਆ ਵੀ ਨਹੀਂ ਤਾਂ ਟੁੱਕ ਜੂ ਪਿਉਂਦੀ ਕੋਈ ਬੇਰ ਹਾਣੀਆਂ ਵੇ ਛੇਤੀ ਘਰ ਮੁੜਿਆ ਵੀ ਕਿਆ ਬਾਤ ਹੈ ਬਹੁਤ ਖੂਬ ਛਿੰਦਾ ਜੀ ਨਾਲ ਹਜੇ ਫਿਲਹਾਲ ਗੱਲ ਹੁੰਦੀ ਹੈ ਹਾਂਜੀ ਹਾਂਜੀ ਹਾਂ ਬਹੁਤ ਵਧੀਆ ਸਾਡੇ ਉਹਨਾਂ ਨਾਲ ਵੀ ਬਹੁਤ ਵਧੀਆ ਉਹਨਾਂ ਦੀ ਮਿਸੀ ਬਹੁਤ ਅੱਛੇ ਨੇ ਉਹਨਾਂ ਨਾਲ ਕਾਫੀ ਗੱਲਬਾਤ ਹੁੰਦੀ ਰਹਿੰਦੀ ਹੈ ਜੀ ਮੇਰੇ ਕਈ ਉਹ
ਮੇਰੇ ਘਰੇਲੂ ਮਤਲਬ ਮਸਲੇ ਸੀਗੇ ਉਹਦੇ 'ਚ ਵੀ ਵਿਚਾਰੇ ਬੜੀ ਮੇਰੀ ਮਦਦ ਕੀਤੀ ਅਤੇ ਬਹੁਤ ਅੱਛੇ ਇਨਸਾਨ ਨੇ ਬਹੁਤ ਵਧੀਆ ਨੇ ਜੀ ਜੀ ਹਾਂਜੀ ਅਸੀਂ ਹਮੇਸ਼ਾ ਕੁਲਦੀਪ ਕੌਰ ਜੀ ਨੂੰ ਦੇਖਿਆ ਸਟੇਜ 'ਤੇ ਖੜ੍ਹ ਕੇ ਅਖਾੜੇ 'ਤੇ ਖੜ੍ਹ ਕੇ ਬੁਲੰਦ ਆਵਾਜ਼ ਚੁੱਕ ਕੇ ਗਾਉਂਦੇ ਹਾਂ ਸੁਰਾਂ ਦੇ ਨਾਲ ਖੇਡਦੇ ਹਾਂ ਲੇਕਿਨ ਕਿਹੜਾ ਇੱਕ ਸਾਈਡ ਕੁਲਦੀਪ ਕੌਰ ਜੀ ਦਾ ਕਿਸੇ ਨੂੰ ਨਹੀਂ ਪਤਾ ਲੇਕਿਨ ਕੁਲਦੀਪ ਕੌਰ ਜੀ ਜੀ ਰਹੇ ਨੇ ਹਾਂਜੀ ਹਾਂਜੀ ਬਹੁਤ ਵਧੀਆ ਮੈਂ ਕਹਿੰਦੀ ਮੇਰੇ 'ਤੇ ਕਿਸੇ ਮਹਾਂਪੁਰਸ਼ਾਂ ਦੀ ਕਿਰਪਾ ਲਾਲ ਬਾਦਸ਼ਾਹ ਜੀ ਮੇਰੇ ਕੋਲ ਆਉਂਦੇ ਹੁੰਦੇ ਸੀ ਉਹ ਮੈਂ ਹਮੇਸ਼ਾ ਮੇਰੀ ਫੋਟੋ ਮੇਰੀ ਪਾਈ ਹੋਈ ਆ ਉਹਨਾਂ ਦੀ ਆਹ ਦੇਖੋ 24 ਘੰਟੇ ਮੇਰੀ ਗੱਲ 'ਚ ਰੱਖਦੀ ਮੈਂ ਉਹਨਾਂ ਨੂੰ ਅਤੇ ਇਹ ਮੈਨੂੰ ਰਹਿਮਤ ਦੇ ਕੇ ਗਏ ਹੋਏ ਆ ਹਾਂਜੀ ਚੋਲਾ ਦੇ ਕੇ ਗਏ ਮੈਨੂੰ ਬਸ ਉਹਨਾਂ ਦੀ ਰਹਿਮਤ ਆ ਬਈ ਉਹ ਮੈਨੂੰ ਜਿਉਂਦਾ ਰੱਖਦੇ ਆ ਯਾਨੀ ਉਹਨਾਂ ਦੀ ਬੜੀ ਮੈਨੂੰ ਹੈਗੀ ਆ ਹੌਸਲਾ ਜੀ ਹਾਂ ਜੀ ਸੋ ਇਹ ਇੰਨਾ ਨਾਮ ਬਣਾਉਣ ਤੋਂ ਬਾਅਦ ਇੰਨੀ ਇੱਜ਼ਤ ਕਮਾਉਣ ਤੋਂ ਬਾਅਦ ਜੋ ਕਿ ਹਜੇ ਵੀ ਵਾਹਿਗੁਰੂ ਦੀ ਮਿਹਰ ਦੇ ਨਾਲ ਪੂਰੀ ਰਹਿਮਤ ਹੈ ਨਾ ਫਿਰ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੇ ਹੋ ਕਿ ਉਹ ਤਵੱਜੋ ਘੱਟ ਗਈ ਹੋਈ ਆ ਹਾਂਜੀ ਲੋਕਾਂ ਦੀ ਬਹੁਤ ਜ਼ਿਆਦਾ ਫਰਕ ਪੈ ਗਿਆ ਲੋਕਾਂ ਦੇ ਵਿੱਚ ਵੀ ਅਤੇ ਗਾਇਕੀ ਵਿੱਚ ਵੀ ਬਹੁਤ ਫਰਕ ਪੈ ਗਿਆ ਪਰ ਸਾਨੂੰ ਮੈਂ ਇਹੀ ਫਿਰ ਨਵੇਂ ਸਿੰਗਰਾਂ ਨੂੰ ਇਹੀ ਕਹਿੰਦੀ ਹਾਂ ਕਿ ਕੁਛ ਵਧੀਆ ਗਾਓ ਮਤਲਬ ਹੈ ਅਤੇ ਲੋਕ ਤੁਹਾਨੂੰ ਯਾਦ ਰੱਖਣ ਜਿਵੇਂ ਸਾਨੂੰ ਰੱਖਦੇ ਆ ਅਤੇ ਜਿਹੜਾ ਕਲਾਕਾਰਾਂ ਦੀ ਇੰਪੋਰਟੈਂਸ ਦੀ ਜੇਕਰ ਗੱਲ ਕਰੀਏ ਤੁਸੀਂ ਆਪਣੇ 'ਤੇ ਲੈ ਕੇ ਜੇ ਗੱਲ ਕਰੋ ਹਾਂਜੀ ਮਤਲਬ ਅੱਛਾ ਜੀ ਕਿ ਕਲਾਕਾਰਾਂ ਦੀ ਇੰਪੋਰਟੈਂਸ ਉਹਨਾਂ ਦੀ ਤਵੱਜੋ ਉਹਨਾਂ ਦਾ ਮਹੱਤਵ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ 'ਤੇ ਲੈ ਕੇ ਵੇਖਦੇ ਹੋ ਸਾਨੂੰ ਤਾਂ ਲੋਕ ਬਹੁਤ ਪਿਆਰ ਕਰਦੇ ਆ ਸਾਡੇ ਫੈਨ ਬਹੁਤ ਆ ਅਸੀਂ ਲੇਕਿਨ ਕਹਿੰਦੇ ਸਾਨੂੰ ਮਤਲਬ ਫੋਟੋਆਂ ਬਣਾ ਬਣਾ ਭੇਜਦੇ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਆ ਜੀ ਪਰ ਲੋਕਾਂ ਦਾ ਹੁਣ ਜੇ ਅਸੀਂ ਕਿਸੇ ਨਾਲ ਕਿਸੇ ਨੂੰ ਬੁਲਾਵਾਂਗੇ ਹੀ ਨਹੀਂ ਹੈ ਨਾ ਅਸੀਂ ਹਰ ਇੱਕ ਨੂੰ ਪਿਆਰ ਕਰਦੇ ਹਾਂ ਹੈ ਹਰ ਇੱਕ ਦੇ ਜੇ ਸਾਡੇ ਫੈਨ ਕੋਈ ਸਾਨੂੰ ਮਿਲਣ ਆਉਂਦੇ ਆ ਨਾ ਉਹਨੂੰ ਬਿਠਾਈ ਦਾ ਚਾਹ ਪਿਆਈ ਦੀ ਜਿਹੜੇ ਅੱਜ ਕੱਲ੍ਹ ਦੇ ਸਿੰਗਰ ਨੂੰ ਮਿਲਦੇ ਹੀ ਨਹੀਂ ਹੈ ਨਾ ਕੁੜੀਆਂ ਵੀ ਨਹੀਂ ਮੈਂ ਤੁਹਾਨੂੰ ਦੱਸਾਂ ਪੂਜਾ ਮੇਰੇ ਬੇਟੇ ਨਾਲ ਹੀ ਗਾਣਾ ਆਉਣਾ ਸੀ ਉਹਦਾ ਜੀ 4-5 ਕੁੜੀਆਂ ਫਸਾਈ ਰੱਖਦਾ ਉਹ ਪੂਜਾ ਮੇਰੇ ਕੋਲ ਬੈਠੀ ਇੱਥੇ ਇੰਦਰ ਲੋਕ ਸਟੂਡੀਓ 'ਚ ਮਿਸ ਪੂਜਾ ਹਾਂਜੀ ਹਾਂਜੀ ਅਤੇ ਉਹ ਨਾ ਬੈਠੀ ਰਹੀ ਬੈਠੀ ਉਹਨੂੰ ਇਹ ਨਹੀਂ ਪਤਾ ਵੀ ਕੁਲਦੀਪ ਕੌਰ ਨੇ ਇਹ ਮਤਲਬ ਮੈਂ ਸੀਨੀਅਰ ਆ ਉਸ ਤੋਂ ਹੈ ਨਾ ਬਿਲਕੁਲ ਅਤੇ ਉਹਨੇ ਕੋਈ ਮੈਨੂੰ ਬੁਲਾਇਆ ਨਹੀਂ ਕੋਈ ਕੁਛ ਨਹੀਂ ਕੀਤਾ ਅਤੇ ਫਿਰ ਬੁਰਾ ਲੱਗਦਾ ਹਾਂ ਪਰ ਮੈਨੂੰ ਫਿਰ ਸੀ ਵੀ ਪੂਜਾ ਜੀ ਨਾਲ ਗੀਤ ਹੋਣਾ ਮੇਰੇ ਬੇਟੇ ਦਾ ਵੀ ਚਲੋ ਵਧੀਆ ਤੁਸੀਂ ਇੱਕ ਮਾਂ ਪੱਖੋਂ ਵੇਖ ਹਾਂ ਮਾਂ ਪੱਖੋਂ ਫਿਰ ਕਿਸੇ ਕਾਰਨ ਕਰਕੇ ਨਹੀਂ ਹੋਇਆ ਚਲੋ ਕੋਈ ਗੱਲ ਨਹੀਂ ਜਦੋਂ ਹਿੱਟ ਗੀਤ ਅੱਜ ਵੀ ਚੱਲਦੇ ਨੇ ਜਦੋਂ ਤੁਹਾਡੇ ਸਾਹਮਣੇ ਹੈ ਨਾ ਤੁਸੀਂ ਸੁਣਦੇ ਹੋ ਰੀਮੇਕ ਕਰਕੇ ਗਾਣੇ ਹੁਣ ਆਉਣ ਲੱਗ ਗਏ ਨੇ ਅੱਗੇ ਅਤੇ ਕਿਸ ਤਰ੍ਹਾਂ ਉਸ ਚੀਜ਼ ਨੂੰ ਤੁਸੀਂ ਇੰਜੋਏ ਕਰਦੇ ਹੋ ਜੀ ਬਹੁਤ ਵਧੀਆ ਸਾਨੂੰ ਇਹ ਹੁੰਦਾ ਵੀ ਆਹ ਯੂਟਿਊਬ ਖੋਲੀ ਦੀ ਆ ਵੀ ਹਾਏ ਆਹ ਵੀ ਅਸੀਂ ਗਾਇਆ ਸੀ ਆਹ ਸਾਡੀ ਸਟੇਜ ਲਾਈ ਸੀ ਬਹੁਤ ਸਾਡੀ ਯੂਟਿਊਬਾਂ 'ਤੇ ਗੀਤ ਪਾਏ ਹੋਏ ਆ ਲੋਕਾਂ ਨੇ ਸਾਨੂੰ ਵਧੀਆ ਲੱਗਦਾ ਵੀ ਚਲੋ ਵਧੀਆ ਫਿਰ ਵੀ ਅਸੀਂ ਦੁਨੀਆਂ 'ਚ ਤਾਂ ਹੈਗੇ ਹਾਂ ਅੱਛਾ ਤੁਸੀਂ ਉਦੋਂ ਵੀ ਬੜੇ ਮੇਨਟੇਨਡ ਸੀਗੇ ਹਾਂਜੀ ਬੜੇ ਸਟਾਈਲਿਸ਼ ਤੇ ਜ਼ਿਆਦੇ ਹੈ ਨਾ ਸਹੀ ਆ ਜੀ ਪਰ ਠੀਕ ਆ ਹੁਣ ਵੀ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਨਹੀਂ ਬਹੁਤ ਵਧੀਆ ਗੱਲ ਹੈ ਜੀ ਵਧੀਆ ਗੱਲ ਹੈ ਪਰ ਅੱਛਾ ਮੈਨੂੰ ਇੱਕ ਗੱਲ ਦੱਸੋ ਸ਼ਿੰਦਾ ਜੀ ਹੋ ਗਏ ਜਾਂ ਰਮਲਾ ਜੀ ਹੋ ਗਏ ਜਾਂ ਹੈ ਨਾ ਕਿਸ ਤਰੀਕੇ ਮਤਲਬ ਆਈ ਐਮ ਸ਼ੋਰ ਕਿ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਜ਼ਿਆਦਾ ਅੱਛੇ ਨਾਲ ਰਿਸਪੈਕਟ ਦੇ ਕੇ ਕੰਫਰਟੇਬਲ ਹਾਂਜੀ ਹਾਂ ਰਿਸਪੈਕਟ ਦਿੰਦੇ ਸੀ ਸੋ ਤਾਰੀਫ ਕਰਦੇ ਸੀ ਹਾਂ ਨਹੀਂ ਨਹੀਂ ਤਾਰੀਫ ਤਾਂ ਕੀ ਕਰਦੇ ਸੀ ਵੀ ਅਸੀਂ ਹੁਣ ਪ੍ਰੋਗਰਾਮ 'ਤੇ ਜਾਣਾ ਅਤੇ ਮਾਣਕ ਭਾਅ ਜੀ ਨਾਲ ਮੈਂ ਚਲੀ ਜਾਂਦੀ ਸੀ ਅਤੇ ਛਿੰਦਾ ਜੀ ਨੂੰ ਲੋਕ ਕਹਿੰਦੇ ਸੀ ਵੀ ਕੁਲਦੀਪ ਕੌਰ ਨੂੰ ਲੈ ਕੇ ਆ ਪ੍ਰੋਗਰਾਮ ਅੱਛਾ ਅਤੇ ਜੇ ਆਪਣਾ ਛਿੰਦਾ ਜੀ ਨਾਲ ਜਾਂਦੀ ਸੀ ਕੁਲਦੀਪ ਮਾਣਕ ਭਾਅ ਜੀ ਉਹ ਫਿਰ ਸਾਨੂੰ ਇਹ ਹੁੰਦਾ ਸੀ ਵੀ ਉਹਨਾਂ ਨਾਲ ਵੀ ਜਾਣਾ ਪੈਂਦਾ ਸੀ ਉਹਨਾਂ ਨਾਲ ਅੱਛਾ ਕਦੀ ਇੱਦਾਂ ਹੋਇਆ ਕਿ ਦੋਨਾਂ ਦੁੱਖ ਇੱਕ ਮਤਲਬ ਫਸ ਗਏ ਹੋਵੋ ਸਿਚੁਏਸ਼ਨਲ ਕਿ ਹਾਏ ਹੁਣ ਮੈਂ ਕੀ ਕਰਾਂ ਹਾਂ ਬਹੁਤ ਵਾਰੀ ਲੇਕਿਨ ਸਾਨੂੰ ਹੁਣ ਜਾਣਾ ਹੀ ਪੈਂਦਾ ਸੀ ਜੇ ਲੋਕ ਕਿਹਨੂੰ ਹਾਂ ਹਾਂ ਕਰ ਦਿੰਦੇ ਸੀ ਅਤੇ ਕਿਹਨੂੰ ਨਾ ਜ਼ਿਆਦਾਤਰ ਅਤੇ ਕੌਣ ਸਮਝ ਜਾਂਦਾ ਸੀ ਆਈ ਐਮ ਸ਼ੋਰ ਕਿ ਤੁਸੀਂ ਮਾਨਕ ਸਾਹਿਬ ਨੂੰ ਮਨਾ ਨਹੀਂ ਕਰ ਪਾਉਂਦੇ ਉਹਨਾਂ ਨੂੰ ਕਰ ਪੈਂਦੇ ਸੀ ਕਿਉਂਕਿ ਉਹਨਾਂ ਦੀ ਸਾਡੀ ਕਾਫੀ ਅੱਛੀ ਗੂੜੀ ਸਾਂਝ ਸੀ ਜੀ ਸੋ ਸ਼ਿੰਦਾ ਜੀ ਨੂੰ ਮਨਾ ਨਹੀਂ ਹੁੰਦਾ ਸੀ ਹਾਂ ਨਹੀਂ ਅੱਛਾ ਕੋਈ ਕੋਈ ਇੱਕ ਪਲ ਯਾਦ ਹੈ ਜਦੋਂ ਤੁਸੀਂ ਗਏ ਹੋਵੋ ਕਿਸੇ ਟੂ ਮਤਲਬ ਟਰੈਵਲ 'ਤੇ ਕੋਈ ਸ਼ੋਅ ਕਰਨ ਵਾਸਤੇ ਜਾਂ ਕੋਈ ਪਲ ਕੋਈ ਕੋਈ ਮਤਲਬ ਹਾਸਾ ਮਜ਼ਾਕ ਹੋਇਆ ਹੋਵੇ ਕਿਸੇ ਤਰ੍ਹਾਂ ਦਾ ਕੋਈ ਫੈਮਿਲੀ ਗੈਟ ਟੂਗੈਦਰ ਹੋਇਆ ਹੋਵੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜਿਹੜਾ ਘੱਗਰੇ ਦੀ ਲਾਉਣ ਗੀਤ ਲਿਖਿਆ ਸੀ ਜਿਵੇਂ ਉਹ ਵੀ ਮੈਂ ਅਗਲੀ ਪਹਿਲੀ ਵੀ ਇੰਟਰਵਿਊ 'ਚ ਦੱਸਿਆ ਉਹ ਭਾਅ ਜੀ ਨੇ ਲਿਖਿਆ ਬਈ ਅਸੀਂ ਮੇਰੇ ਮੰਮੀ ਨਾਲ ਸੀਗੇ ਅਤੇ ਮੈਂ ਨਾ ਬਲੈਕ ਸੂਟ ਪਾਇਆ ਹੋਇਆ ਸੀ ਤਕਰੀਬਨ ਬਲੈਕ ਹੀ ਪਾਈ ਦਾ ਹੈ ਨਾ ਉਹ ਬੜਾ ਚਮਕਣਾ ਦਮਕਣਾ ਜਿਹਾ ਸੀ ਜਿਵੇਂ ਉਦੋਂ ਚੱਲਦੇ ਹੁੰਦੇ ਸੀ ਕੱਪੜਾ ਚੱਲਿਆ ਨਹੀਂ ਸੀ ਚਮਕਣਾ ਜਿਹਾ ਅਤੇ ਉਹ ਮੈਂ ਵਾਸ਼ਰੂਮ ਗਈ ਅਤੇ ਮੇਰੇ ਮੰਮੀ ਨਾਲ ਸੀਗੇ ਮੇਰੇ ਮੰਮੀ ਮਤਲਬ ਮੇਰੇ ਮਦਰ ਮੇਰੇ ਮੰਮੀ ਨਾਲ ਹੀ ਰਹਿੰਦੇ ਸੀਗੇ ਜਦੋਂ ਮੈਂ
ਮੈਰਿਜ ਨਹੀਂ ਸੀ ਹੋਈ ਤੇ ਉਹ ਫਿਰ ਭਾਜੀ ਕਹਿੰਦੇ ਨਾ ਦਦਾਰ ਭਾਜੀ ਕਹਿੰਦੇ ਅਸੀਂ ਸਟੇਜ 'ਤੇ ਜਾਣਾ ਸੀ ਮੈਂ ਵਾਸ਼ਰੂਮ ਗਈ ਉਹ ਲਾਈਟ ਜਗਦੀ ਪਈ ਸੀ ਉੱਥੇ ਉਹ ਜਦੋਂ ਲਾਈਟ ਮੇਰੀ ਪਈ ਨਾ ਸੂਟ 'ਤੇ ਕਹਿੰਦੇ ਖੜ ਜਾ ਕਹਿੰਦੇ ਕਾਲੀ ਬੋਲੀ ਰਾਤ ਵਿੱਚ ਆਉਂਦੀ ਇੰਝ ਲੱਗੇ ਜਿਵੇਂ ਹਨੇਰਿਆਂ 'ਚ ਅੱਗ ਦੀ ਲਕੀਰਨੀ ਅੱਛਾ ਓ ਮਾਈ ਗੋਡ ਮੈਂ ਕਿਹਾ ਭਾਜੀ ਕੀ ਲਿਖਿਆ ਕਹਿੰਦੇ ਨਹੀਂ ਨਹੀਂ ਕੁਛ ਨਹੀਂ ਲਿਖਿਆ ਅਸੀਂ ਪ੍ਰੋਗਰਾਮ ਲਾ ਲਿਆ ਮੁੜ ਕੇ ਕਹਿੰਦੇ ਮੈਂ ਆਹ ਲਿਖਿਆ ਸੀ ਕਾਲੀ ਬੋਲੀ ਰਾਤ ਵਿੱਚ ਆਉਂਦੀ ਇੰਝ ਲੱਗੇ ਜਿਵੇਂ ਹਨੇਰਿਆਂ 'ਚ ਅੱਗ ਦੀ ਜੀ ਆਥੜੀ ਸਵੇਰ ਪਵੇ ਕਾਲਜੇ ਨੂੰ ਘੇਰ ਬਿੱਲੋ ਆ ਜਾ ਬਹੁਤ ਅੱਛਾ ਲਿਖਦੇ ਸੀ ਜਿਹਨੇ ਉਹਨਾਂ ਦੀ ਲਿਖਣੀ ਬਹੁਤ ਅੱਛੀ ਸੀ ਆ ਮੈਂ ਹੁਣ ਵੀ ਗਈ ਹਾਂ ਉਹਨਾਂ ਦੇ ਮੇਲੇ 'ਤੇ ਜਗਮੋਹਨ ਨੇ ਤਾਂ ਮੈਂ ਗਾਣਾ ਗਾਇਆ ਆਹ ਉਹ ਯੂਟਿਊਬ 'ਤੇ ਪਾਇਆ ਹੋਇਆ ਘੱਗਰੇ ਦੀ ਲਾਉਣ ਭੇਜ ਗਏ ਅਤੇ ਉਹ ਲੋਕਾਂ ਨੇ ਬੜਾ ਲਾਈਕ ਕੀਤਾ ਜੀ ਉਹ ਮੈਨੂੰ ਕਹਿੰਦੇ ਉਹੀ ਸੂਟ ਪਾ ਕੇ ਆਉਣਾ ਡਰੈਸਿਸ ਤਾਂ ਸਾਡੀਆਂ ਵਧੀਆ ਹੀ ਹੁੰਦੀਆਂ ਸੀ ਜੀ ਸੋਰੀ ਹਾਂਜੀ ਸੋ ਵਧੀਆ ਲੱਗਦਾ ਹੈ ਨਾ ਅੱਛਾ ਜਦੋਂ ਮਹਿਫਿਲਾਂ 'ਚ ਬਹਿੰਦੇ ਸੀ ਜਦੋਂ ਸਾਰੇ ਕਲਾਕਾਰ ਮਿਲਦੇ ਸੀ ਆਪਸ ਦੇ ਵਿੱਚ ਵਿਚਰਦੇ ਸੀ ਸੋ ਤੁਹਾਨੂੰ ਜਿੱਦਾਂ ਹੁੰਦਾ ਨਾ ਕਿ ਇੱਕ ਬੰਦੇ ਦੀ ਇੱਕ ਪਛਾਣ ਬਣ ਜਾਂਦੀ ਹੈ ਸੋ ਸਾਰੇ ਕਹਿੰਦੇ ਹਾਂ ਆਹ ਬੱਚੀ ਇੱਦਾਂ ਗਾਉਂਦੀ ਆ ਆਹ ਕਲਾਕਾਰ ਇੱਦਾਂ ਮੈਨੂੰ ਕਹਿੰਦੇ ਹੁੰਦੇ ਸੀ ਘੱਗਰੇ ਦੀ ਲਾਉਣ ਭੇਜ ਗਈ ਅੱਛਾ ਵੀ ਇਹ ਘੱਗਰੇ ਦੀ ਲਾਉਣ ਭੇਜ ਗਈ ਆ ਗਈ ਉਸ ਤੋਂ ਬਾਅਦ ਮੈਂ ਗੀਤ ਕਰਾਇਆ ਮੋਰਨੀ ਜੱਟੀ ਨੂੰ ਜੱਟਾ ਖੁੱਲ੍ਹ ਕੇ ਨੱਚਣ ਦੇ ਜੀ ਉਹ ਫਿਰ ਮੈਨੂੰ ਕਹਿਣ ਲੱਗੇ ਮੋਰਨੀ ਜੱਟੀ ਜੀ ਤੇ ਫਿਰ ਯਾਰ ਦਾ ਚੌਥਾ ਕਿਹੜਾ ਗੀਤ ਆ ਗਿਆ ਫਿਰ ਅੱਲਾ ਕਿਤੇ ਦੇਵੇ ਨਾ ਵਿਛੋੜਵੇ ਮੇਰੇ ਜਿਹਾ ਜੀ ਕਾਫੀ ਗੀਤ ਆਏ ਫਿਰ ਬਸ ਤੇ ਹੁਣ ਮੇਰਾ ਗੀਤ ਆ ਰਿਹਾ ਜੀ ਉਹ ਭਾਜੀ ਆਸਟ੍ਰੇਲੀਆ ਨੇ ਜਸਵਿੰਦਰ ਸੰਧੂ ਗੀਤ ਬਹੁਤ ਵਧੀਆ ਆ ਰਿਹਾ ਤੇ ਹੁਣ ਮੈਨੂੰ ਲੈਣਾ ਵੀ ਭੁੱਲ ਗਿਆ ਅੱਛਾ ਕੋਈ ਗੱਲ ਨਹੀਂ ਸੋ ਕੋਈ ਨਹੀਂ ਜਦੋਂ ਆਏਗਾ ਉਦੋਂ ਆਪਾਂ ਸੁਣਾਂਗੇ ਲੋਹੜੀ ਤੇ ਆ ਰਿਹਾ ਹੁਣ ਹਾਂ ਲੋਹੜੀ ਤੇ ਕਰ ਲਿਆ ਰਿਲੀਜ਼ ਤੇ ਹੁਣ ਮੇਰਾ ਇੱਕ ਜੈਮਸਤਾਂ ਦੀ ਬੋਲ ਫਿਦਾ ਚੈਨਲ ਤੇ ਆ ਰਿਹਾ ਜੀ ਤੇ ਭੇਟ ਗਾਈ ਸੀਗੀ ਢੋਲ ਵੱਜਦਾ ਨਗਾਰਾ ਵੱਜਦਾ ਤੇ ਚਿਮਟਾ ਵੱਜਦਾ ਸੁਣ ਭਗਦਾ ਜੀ ਬਸ ਐਵਰਗ੍ਰੀਨ ਮਤਲਬ ਸਾਰੇ ਕਰ ਲਈਦੇ ਆ ਹਾਂਜੀ ਕੁਛ ਧਾਰਮਿਕ ਵੱਲ ਜ਼ਿਆਦਾ ਜਿਵੇਂ ਭੇਟਾਂ ਕਰਦੇ ਹਾਂ ਆਪਾਂ ਹਾਂਜੀ ਹਾਂਜੀ ਸੋ ਤੁਸੀਂ ਬਹੁਤ ਬਿਲੀਵ ਕਰਦੇ ਹੋ ਯਾਨੀ ਮੈਂ ਹਜੇ ਵੀ ਰੈਸਲ ਕਰਦੀ ਹਾਂ ਜਿੰਨੀ ਦੇਰ ਤੱਕ ਹਿੰਮਤ ਆਪਣੇ ਆਪ 'ਚ ਤੇ ਕਰਨਾ ਹੀ ਕਰਨਾ ਜੀ ਕਿਉਂ ਨਹੀਂ ਜੀ ਬਸ ਸੋ ਅੱਜ ਤੁਸੀਂ ਕਿਹਨਾਂ ਦੇ ਗਾਣੇ ਸੁਣਦੇ ਹੋ ਮੈਂ ਸੁਣਦੀ ਹਾਂ ਆਪਣੇ ਨੁਸਰਤ ਜੀ ਨੂੰ ਸੁਣਦੀ ਹੁੰਦੀ ਸੀ ਪਹਿਲੇ ਜੀ ਅਤੇ ਹੁਣ ਮੈਂ ਆਪਣਾ ਹਸਨ ਮਾਣਕ ਜੀ ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਂ ਪਹਿਲੀ ਵਾਰ ਵੇਖਿਆ ਮੈਂ ਕਿਹਾ ਮਾਣਕ ਜੀ ਆ ਗਏ ਹੈ ਨਾ ਬਿਲਕੁਲ ਅਤੇ ਬਹੁਤ ਅੱਛਾ ਗਾ ਰਿਹਾ ਉਹ ਅਤੇ ਬਿਲਕੁਲ ਉਹ ਐਂ ਲੱਗਦਾ ਵੀ ਜਿਵੇਂ ਮਾਣਕ ਜੀ ਆ ਅਤੇ ਉਹਦੀ ਆਵਾਜ਼ ਬਹੁਤ ਅੱਛੀ ਆ ਪਰ ਉਹ ਬੋਲਦਾ ਵੀ ਉਵੇਂ ਹੀ ਆ ਜਿਵੇਂ ਭਾਜੀ ਬੋਲਾਉਂਦੇ ਸੀ ਅਤੇ ਦੇਖੋ ਜੇ ਜਿਹੜਾ ਬੰਦਾ ਕੋਈ ਕਿਸੇ ਨੂੰ ਪਿਆਰ ਕਰਦਾ ਆ ਕਿਉਂਕਿ ਮੈਂ ਮਾਣਕ ਜੀ ਨਾ ਗਾਇਆ ਅਤੇ ਮੈਨੂੰ ਮੈਂ ਤਾਂ ਲੱਭਦੀ ਸੀ ਵੀ ਹਾਏ ਕੋਈ ਮਾਣਕ ਜੀ ਵਰਗੇ ਗਾਉਣ ਲੇਕਿਨ ਇਹ ਨੇਰਾ ਹੀ ਮੁੰਡਾ ਹਸਨ ਮਾਣਕ ਸੇਮ ਮਾਣਕ ਵਾਂਗੂ ਗਾ ਰਿਹਾ ਬਹੁਤ ਅੱਛਾ ਗਾ ਰਿਹਾ ਪਰ ਬਤੌਰ ਕਲਾਕਾਰ ਮੈਂ ਜ਼ਰੂਰ ਜਾਣਨਾ ਚਾਹਾਂਗੀ ਵੀ ਹਸਨ ਅੱਜ ਗਾ ਰਹੇ ਨੇ ਹਸਨ ਨੇ ਇੱਕ ਪਹਿਚਾਣ ਬਣਾ ਲਈ ਹੈ ਹਸਨ ਮਿਹਨਤ ਕਰ ਰਹੇ ਨੇ ਪਰ ਹਸਨ ਓਨੇ ਹੀ ਜ਼ਿਆਦਾ ਕੰਟਰੋਵਰਸੀਸ 'ਚ ਵੀ ਫਸੇ ਹੋਏ ਨੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖੋ ਕਿੱਦਾਂ ਕਿ ਜਿਸ ਤਰ੍ਹਾਂ ਲੋਕ ਉਸ ਗੱਲ ਦਾ ਕਿਤੇ ਨਾ ਕਿਤੇ ਵਿਰੋਧ ਵੀ ਕਰਦੇ ਨੇ ਕਿ ਉਹਨਾਂ ਨੂੰ ਮਾਨਕ ਸਾਹਿਬ ਦੇ ਨਾਲ ਮਿਲਾਇਆ ਜਾਂਦਾ ਹੈ ਜਾਂ ਕਿਹਾ ਜਾਂਦਾ ਜਾਂ ਹਸਨ ਦੀ ਇੱਕ ਛਵੀ ਉਸ ਤਰ੍ਹਾਂ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੋ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਸ ਨੂੰ ਲੈ ਕੇ ਹਸਨ ਦਾ ਵਿਰੋਧ ਵੀ ਹੁੰਦਾ ਤੁਸੀਂ ਇਸ ਚੀਜ਼ ਨੂੰ ਬਤੌਰ ਕਲਾਕਾਰ ਅਤੇ ਬਤੌਰ ਹਸਨ ਨੂੰ ਪਸੰਦ ਕਰਨ ਦੇ ਨਾਤੇ ਕਿਵੇਂ ਦੇਖਦੇ ਹੋ ਨਹੀਂ ਮੈਂ ਇਹੀ ਕਹਿੰਦੀ ਹਾਂ ਵੀ ਜੇ ਕੋਈ ਕਿਸੇ ਦੀ ਮਤਲਬ ਜੇ ਕੋਈ ਕਿਸੇ 'ਚ ਕੋਈ ਆਰਟ ਹੈਗਾ ਜੇ ਉਹ ਮਾਣ ਕਰਗਾ ਅਤੇ ਜੇ ਕਹਿ ਤਾਂ ਤਾਂ ਇਹ 'ਚ ਕੀ ਹੈ ਜੇ ਗਾਇਆ ਤਾਂ ਫਿਰ ਹੈਗਾ ਹੀ ਆ ਗਾ ਵੀ ਅੱਛਾ ਰਿਹਾ ਸੇਮ ਆਵਾਜ਼ ਆ ਸੇਮ ਉਹਦੀ ਮਤਲਬ ਉਹ ਅਦਾ ਆ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਂ ਇੱਕ ਦਿਨ ਸੁੱਤੀ ਸੀ ਮੈਨੂੰ ਸੁਪਨੇ ਦੇ ਵਿੱਚ ਇਹ ਦਿਖਿਆ ਵੀ ਇੱਕ ਬਹੁਤ ਸੋਹਣਾ ਮੁੰਡਾ ਕੋਈ ਉੱਪਰੋਂ ਥੱਲੇ ਡਿੱਗਿਆ ਅੱਛਾ ਕਸਮ ਨਾ ਮੈਂ ਝੂਠ ਨਹੀਂ ਮਾਰਦੀ ਮੈਂ ਬਹੁਤ ਗੋਰਾ ਚਿੱਟਾ ਮਤਲਬ ਅਤੇ ਜਦੋਂ ਮੈਂ ਦੇਖਿਆ ਤਾਂ ਮੈਂ ਦੂਜੇ ਤੀਜੇ ਦਿਨ ਮੈਂ ਇੱਥੇ ਆਈ ਅਤੇ ਕਹਿੰਦੇ ਹਸਨ ਮਾਣਕ ਨਾਲ ਮੇਰਾ ਐਗਰੀਮੈਂਟ ਹੋਇਆ ਹੈ ਮੇਰਾ ਭਾਣਜਾ ਮੈਂ ਕਹਿ ਲਾ ਇਹ ਤਾਂ ਡਿੱਗਾ ਸੀ ਸੌਂ ਲੱਗੀ ਰੱਬ ਨੇ ਹਾਂ ਜਿਵੇਂ ਨਾ ਵੀ ਉੱਤੋਂ ਅਰਸ਼ ਤੋਂ ਹੀ ਆਇਆ ਇਹ ਸਹੀ ਗੱਲ ਆ ਵੀ ਮੈਂ ਦੇਖੋ ਮੈਂ ਪਿਆਰ ਕਰਦੀ ਹਾਂ ਸਾਡਾ ਵੀ ਭਾਣਜਾ ਉਹ ਜਿਵੇਂ ਮੈਨੂੰ ਮਾਸੀ ਕਹਿੰਦਾ ਮੇਰੀ ਸਿਸਟਰ ਨੂੰ ਉਹ ਕਹਿੰਦਾ ਆ ਕਿ ਮੇਰੀ ਮੋਮ ਨੇ ਅਤੇ ਸਾਨੂੰ ਪਿਆਰ ਕਰਦਾ ਉਹ ਜੀ ਇਹਦੇ 'ਚ ਕੋਈ ਗਲਤ ਨਹੀਂ ਹੈ ਜੇ ਅਸੀਂ ਉਹਨੂੰ ਕਹਿੰਦੇ ਮਾਣ ਕਰਗਾ ਤਾਂ ਹੈਗਾ ਜੀ ਹੈ ਜੇ ਉਹਦੇ ਮਤਲਬ ਫੈਮਿਲੀ ਉਹਦੀ ਜੇ ਫੈਮਿਲੀ ਹੈ ਤਾਂ ਬੱਚਾ ਤਾਂ ਉਹਨਾਂ ਦਾ ਹੀ ਆ ਬਿਲਕੁਲ ਉਹਨਾਂ ਦੇ ਹੀ ਰਹਿਣਾ ਅਤੇ ਤੁਸੀਂ ਉਹਨੂੰ ਪਿਆਰ ਕਰੋ ਠੀਕ ਹੈ ਨਾ ਉਹ ਗਾ ਰਿਹਾ ਅੱਛਾ ਉਹਨੂੰ ਸਗੋਂ ਹੌਸਲਾ ਦਿਓ ਚਲੋ ਬਹੁਤ ਵਧੀਆ ਗੱਲ ਹੈ ਆਈ ਵਿਸ਼ ਕਿ ਸਾਰਿਆਂ ਦੀ ਦੁਆਵਾਂ ਉਹਨਾਂ ਦੇ ਨਾਲ ਬਣੀਆਂ ਰਹੇ ਸੋ ਤੁਸੀਂ ਸਾਨੂੰ ਕੀ ਗਾ ਕੇ ਸੁਣਾਓਗੇ ਦੱਸੋ ਜੋ ਵੀ ਤੁਹਾਡਾ ਫੇਵਰੇਟ ਹੈ ਮੈਨੂੰ ਤਾਂ ਹਰ ਇੱਕ ਗੀਤ ਤੁਹਾਡਾ ਪਸੰਦ ਹੈ ਥੈਂਕ ਯੂ ਜੀ
ਮੇਰਾ ਗੀਤ ਇੱਕ ਆਇਆ ਸੀ ਲੋਕ ਤਾਥਾ, ਜੱਜ ਦਾ ਨਾ ਗਿੱਧਾ ਮੁਟਿਆਰ ਤੋਂ ਬਿਨਾਂ, ਔਰਤ ਨਾ ਜੱਜ ਦੀ ਸ਼ਿੰਗਾਰ ਤੋਂ ਬਿਨਾਂ। ਹੁਣ ਲੇਕਿਨ ਮੈਂ ਆਪਣੇ ਬੇਟੇ ਨੂੰ ਕਿਹਾ ਵੀ ਤੂੰ ਗਾ ਇਹ ਗੀਤ, ਤੇਰਾ ਹੋਰ ਚੱਲੂਗਾ, ਮੇਰਾ ਤਾਂ ਚੱਲਿਆ ਜਿਹੜਾ, ਹੈ ਨਾ। ਅਤੇ ਮੈਂ ਤੁਹਾਨੂੰ ਉਹਦੀਆਂ ਦੋ ਲਾਈਨਾਂ ਸੁਣਾਉਂਦੀ। ਉਹ ਜੱਜ ਦਾ ਨਾ ਗਿੱਧਾ ਮੁਟਿਆਰ ਤੋਂ ਬਿਨਾਂ, ਔਰਤ ਨਾ ਜੱਜ ਦੀ ਸ਼ਿੰਗਾਰ ਤੋਂ ਬਿਨਾਂ, ਜੱਜ ਦਾ ਨਾ ਗਿੱਧਾ ਮੁਟਿਆਰ ਤੋਂ ਬਿਨਾਂ, ਔਰਤ ਨਾ ਜੱਜ ਦੀ ਸ਼ਿੰਗਾਰ ਤੋਂ ਬਿਨਾਂ। ਅੱਖ ਅੰਬਲੀ ਦੀ ਚੰਗੀ ਛੇੜੀ ਲੱਗਦੀ, ਮਰਦਾਂ ਦੀ ਮੁੱਛ ਚੰਗੀ, ਹੋਏ ਹੋਏ ਮਰਦਾਂ ਦੀ ਮੁੱਛ ਚੰਗੀ ਖੜੀ ਲੱਗਦੀ, ਮਰਦਾਂ ਦੀ ਮੁੱਛ ਚੰਗੀ ਖੜੀ ਲੱਗਦੀ। ਕਿਆ ਬਾਤ ਹੈ, ਬਹੁਤ ਖੂਬ। ਮੈਂ ਇੱਕ ਗੱਲ ਜ਼ਰੂਰ ਜਾਣਨੀ ਚਾਹਾਂਗੀ, ਇਹ ਨਜ਼ਾਕਤ, ਇਹ ਨਖਰਾ, ਓ ਮਾਈ ਗੋਡ, ਇਹ ਐਕਸਪ੍ਰੈਸ਼ਨਸ, ਆਈ ਮੀਨ ਇਹ ਵੈਸੇ ਕੁੜੀਆਂ 'ਚ ਹੁੰਦੇ ਨੇ, ਰੱਬ ਦੀ ਕੋਈ ਮਤਲਬ ਸਾਡੇ 'ਤੇ ਮਿਹਰ ਹੁੰਦੀ ਹੈ, ਹੈ ਨਾ। ਲੇਕਿਨ ਕਿਸੇ ਨੂੰ ਦੇਖਦੇ ਸੀ ਤੁਸੀਂ ਸਾਨੂੰ? ਨਹੀਂ ਜੀ, ਮੇਰੀ ਗੱਲ ਸੁਣੋ, ਪਤਾ ਨਹੀਂ ਕੁਦਰਤ ਵੱਲੋਂ ਹੀ ਆ, ਕੁਦਰਤ ਵੱਲੋਂ ਹੀ ਆ। ਲੇਕਿਨ ਇਹ ਹੁਣ ਵੀ 13 ਸਾਲ ਦੀ ਉਮਰ ਤੋਂ ਆਪਾਂ ਗਾ ਰਹੇ ਹਾਂ, ਆਪਣੇ ਆਪ ਹਾਂ ਆਪਣੇ ਆਪ ਕੁਦਰਤ ਆ ਜੀ, ਆਵਾਜ਼ ਵੀ ਕੁਦਰਤ ਵੱਲੋਂ ਹੀ ਆ। ਅਤੇ ਮੈਂ ਹੁਣ 8 ਸਾਲ ਮਤਲਬ ਕਨੇਡਾ ਰਹਿ ਕੇ ਆਈ ਹਾਂ, ਕੋਈ ਰਹਿਸਲ ਨਹੀਂ, ਕੋਈ ਰਿਆਜ਼ ਨਹੀਂ ਸੀ, ਹੁਣ ਮੈਂ ਨਿੱਤ ਰਿਆਜ਼ ਕਰ ਰਹੀ ਹਾਂ, ਨਵੇਂ ਮੇਰੇ ਗੀਤ ਆ ਰਹੇ ਹਾਂ, ਹੁਣ ਫਿਰ ਕਰਾਉਣਾ ਗੀਤ। ਹਾਂਜੀ ਹਾਂਜੀ, ਸੋ ਤੁਸੀਂ ਆਪਦੇ ਬੇਟੇ ਨਾਲ ਤੇ ਕਰ ਹੀ ਰਹੇ ਹੋ, ਹੈ ਨਾ, ਮੁੱਖੀ ਨਾਲ। ਤੇ ਹਸਨ ਨਾਲ ਵੀ ਹੁਣ ਤਾਂ ਪੋਸੀਬਿਲਿਟੀ ਹੈਗੀ ਹੈ, ਕਿਉਂਕਿ ਮਾਨਕ ਸਾਹਿਬ ਦੇ ਗੀਤਾਂ ਨੂੰ ਉਹ ਜਿਵੇਂ ਕਿ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ। ਦੇਖੋ ਜੀ, ਇਹ ਹੁਣ ਮੇਰਾ ਭਾਣਜਾ ਕਰਾਊਗਾ ਤਾਂ ਆਪਾਂ ਕਰ ਦਾਂਗੇ, ਨੋ ਪ੍ਰੋਬਲਮ, ਇਹੋ ਜਿਹੀ ਕੋਈ ਗੱਲ ਨਹੀਂ। ਫਿਰ ਕੀ ਆ, ਤਾਂ ਇੰਨਾ ਅੱਛਾ ਗਾ ਰਿਹਾ ਮੁੰਡਾ, ਅਤੇ ਆਪਾਂ ਕਿਉਂ ਨਹੀਂ ਕਰਾਂਗੇ ਜੀ। ਬਿਲਕੁਲ, ਸਰਦੂਲ ਜੀ ਐਂਡ ਨੂਰੀ ਜੀ ਦੀ ਜੇ ਆਪਾਂ ਗੱਲ, ਮੈਂ ਸਰਦੂਲ ਜੀ ਨੂੰ ਬਹੁਤ ਪਸੰਦ ਕਰਦੀ ਹਾਂ। ਹਾਂਜੀ, ਮੇਰੇ ਤੁਹਾਨੂੰ ਮੈਂ ਤਾਂ ਗੱਲ ਦੱਸਦੀ ਹਾਂ, ਅਸੀਂ 85 'ਚ ਗਏ ਕਨੇਡਾ, ਹਾਂਜੀ, ਅਤੇ ਸਰਦੂਲ ਹਾਰਮੋਨੀਅਮ ਪਲੇ ਕੀਤਾ। ਮੈਂ ਤਾਂ ਹੀ ਗੱਲ ਕਰਨ ਲੱਗੀ ਸੀ ਜੀ। ਅਤੇ ਉਹ ਬਸ ਇੰਨਾ ਅੱਛਾ ਗਾਉਂਦਾ ਸੀ, ਇੰਨਾ ਅੱਛਾ ਗਾਉਂਦਾ ਸੀ, ਮੈਂ ਉਹਨੂੰ ਬਹੁਤ ਪਸੰਦ ਕਰਦੀ ਹਾਂ। ਹਾਂਜੀ, ਨੂਰੀ ਜੀ ਤਾਂ ਚਲੋ ਆਪਣੀ ਅੱਛੀ ਗਾ ਰਹੇ ਆ, ਬਹੁਤ ਵਧੀਆ ਜੀ, ਉਹਨਾਂ ਦੀ ਜੋੜੀ ਬਹੁਤ ਅੱਛੀ ਸੀਗੀ, ਲੇਕਿਨ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ, ਹੈ ਨਾ ਜੀ। ਬਿਲਕੁਲ, ਅਤੇ ਗਾਇਕੀ ਸਰਦੂਲ ਦੀ ਬਹੁਤ ਅੱਛੀ ਸੀ ਜੀ। ਇਹ ਜੇ ਤੁਸੀਂ ਕਹੋ ਵੀ ਸਿੰਗਰਾਂ ਵਿੱਚ ਜੇ ਮੈਂ ਲਾਈਕ ਕਰਦੀ ਹਾਂ, ਛਿੰਦਾ ਜੀ ਅਤੇ ਆਪਣਾ ਸਰਦੂਲ ਜੀ ਜੀ। ਕਿਆ ਬਾਤ ਹੈ, ਤੁਸੀਂ ਜਿਹੜੇ ਟ੍ਰਿਪ ਦੀ ਗੱਲ ਕਰ ਰਹੇ ਹੋ, ਟੂਰ ਦੀ ਗੱਲ ਕਰ ਰਹੇ ਹੋ, ਉਸਦੇ ਵਿੱਚ ਕੀ ਬੂਟਾ ਮੁਹੰਮਦ ਜੀ ਵੀ ਸੀ? ਨਹੀਂ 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 ਨਹੀਂ, ਉਸਦੇ ਵਿੱਚ ਨਹੀਂ ਸੀ। 85 'ਚ ਪਹਿਲੀ ਵਾਰ ਕਨੇਡਾ ਗਿਆ ਸੀ, ਜਦੋਂ ਸਰਦੂਲ ਜੀ ਸੀਗੇ ਉਦੋਂ। ਨਹੀਂ ਨਹੀਂ, ਸਰਦੂਲ ਜੀ ਸਾਡੇ ਨਾ ਹਾਰਮੋਨੀਅਮ ਪਲੇ ਕਰਦੇ ਸੀ, ਸਾਡੇ ਨਾ ਕਿਸੇ ਹੋਰ ਨੇ ਜਾਣਾ ਸੀ, ਉਹ ਵਿਚਾਰੇ ਦਾ ਵਿਆਹ ਸੀਗਾ। ਹਾਂਜੀ, ਖਾਨੀ ਖਾਨੀ ਸੀਗਾ ਇੱਕ ਮੁੰਡਾ। ਅੱਛਾ, ਉਹ ਕਹਿੰਦਾ ਜੀ ਮੇਰੀ ਮੈਰਿਜ ਆ, ਵੀ ਮੈਂ ਨਹੀਂ ਜਾ ਸਕਦਾ ਭਾਅ ਜੀ। ਅਤੇ ਸਰਦੂਲ ਸਾਡੇ ਆਫਿਸ ਆਇਆ ਸੀ ਪ੍ਰੋਗਰਾਮ ਤੋਂ ਆਏ। ਹਾਂਜੀ, ਅਤੇ ਭਾਅ ਜੀ ਮਾਨਕ ਭਾਅ ਜੀ ਉਹਨੂੰ ਕਹਿੰਦੇ ਵੀ ਉਹ ਤੂੰ ਜਾਣਾ ਕਨੇਡਾ? ਕਹਿੰਦੇ ਹਾਂ। ਉਹ ਕਹਿੰਦਾ ਕਿਉਂ ਨਹੀਂ ਕਨੇਡਾ ਜਾਣਾ, ਪਹਿਲਾਂ ਉਦੋਂ ਤਾਂ ਵਿਚਾਰ ਦੀ ਮੈਰਿਜ ਵੀ ਨਹੀਂ ਸੀ। ਹਾਂ, ਬਸ ਸਿੰਪਲ ਹੀ ਸੀ। ਅਤੇ ਫਿਰ ਅਸੀਂ ਕਨੇਡਾ ਗਿਆ ਸਾਡੇ ਨਾਲ 85, ਫਿਰ ਉੱਥੋਂ ਸਟੈਬਲਿਸ਼ ਹੋਇਆ। ਹਾਂਜੀ ਜੀ। ਅੱਛਾ, ਤੁਸੀਂ ਜਦੋਂ ਇਹ ਟੂਰਸ ਕਰਦੇ ਸੀ, ਜਦੋਂ ਤੁਸੀਂ ਜਾਂਦੇ ਹੁੰਦੇ ਸੀਗੇ, ਹੈ ਨਾ, ਸ਼ੋਜ਼ ਵਾਸਤੇ, ਸੋ ਉਹ ਬਿਲਕੁਲ ਸਟਾਰਟਿੰਗ ਦਾ ਤਜਰਬਾ ਤੁਹਾਡੇ ਲਈ ਕਿਹੋ ਜਿਹਾ ਸੀਗਾ, ਬੀਂਗ ਅ ਵਿਮੈਨ, ਇੱਕ ਮਤਲਬ ਹੈ ਨਾ ਵਿਮੈਨ ਹੋਣ ਦੇ ਨਾਤੇ, ਇੱਕ ਕੀ ਕਹਿੰਦੇ ਆ ਫੀਮੇਲ ਆਰਟਿਸਟ ਹੋਣ ਦੇ ਨਾਤੇ? ਉਦੋਂ ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਡਿਫੀਕਲਟ ਸੀਗੀਆਂ, ਆਪਣੇ ਆਪ 'ਚ ਚੈਲੇਂਜਸ ਕਾਫੀ ਮਚਿਓਰ ਮਤਲਬ ਆਪਾਂ ਹੋ ਗਏ ਹਾਂ ਨਾ ਇਹ 'ਚ ਜੀ। ਉਦੋਂ ਜਦੋਂ ਪਹਿਲੀ ਵਾਰ ਮੈਂ ਇੱਕ ਰਾਮਲੀਲਾ ਵਿੱਚ ਗੀਤ ਗਾਇਆ ਸੀ, ਲਹਿੰਗਾ ਮਗਾ ਦੇ ਮੇਰੇ ਬਾਬੂ ਮਗਾ ਦੇ ਛੈਲਾ, ਉਹ ਸਾਡੇ ਮਾਸਟਰ ਜੀ ਸੀਗੇ ਜਿੰਦਲ, ਅਸੀਂ ਹਰਿਆਣੇ ਦੇ ਰਹਿਣ ਵਾਲੇ। ਉਹ ਰਾਮਲੀਲਾ ਵਿੱਚ ਗਾਇਆ ਅਤੇ ਵਾਈਟ ਹੀ ਮੇਰੇ ਉਹ ਪਾਇਆ ਸੀ ਲਹਿੰਗਾ, ਅਤੇ ਉਹ ਨਾ ਮਾਸਟਰ ਜੀ ਮਤਲਬ ਹਾਰਮੋਨੀਅਮ ਪਲੇ ਕਰਦੇ, ਸਾਨੂੰ ਸਿਖਾਇਆ ਵੀ ਉਹਨਾਂ ਨੇ ਵੈਸੇ, ਅਤੇ ਉਹ ਮੇਰੀਆਂ ਲੱਤਾਂ ਕੰਬੀ ਜਾਣ। ਮੈਂ ਕਿਹਾ ਵੀ ਹੁਣ ਮੈਂ ਕੀ ਕਰਾਂ, ਹੈ ਨਾ, ਮੈਂ ਗਾਣਾ ਗਾ ਰਹੀ ਹਾਂ, ਲੱਤਾਂ ਕੰਬੀ ਜਾ ਰਹੀਆਂ ਥੱਲੇ, ਯੂਨੋ, ਮੈਂ ਸਥਾਈ ਗਾਈ, ਅੰਤਰਾ ਗਾਇਆ, ਫਿਰ ਠੀਕ ਹੋ ਗਈ ਬਿਲਕੁਲ, ਫਿਰ ਹੋਰ ਹੋਰ ਵਧੀਆ, ਹੋਰ ਹੌਸਲਾ ਵੱਧ ਗਿਆ। ਬਸ ਪਹਿਲੀ ਵਾਰ ਇਹ ਹੋਇਆ ਸੀ ਜੀ, ਬਾਕੀ ਤਾਂ ਫਿਰ ਐਂ ਹੀ ਹੁੰਦਾ ਸੀ ਵੀ ਹੁਣ ਅਸੀਂ ਗਾ ਰਹੇ ਹਾਂ, ਅਤੇ ਸਾਨੂੰ ਸ਼ੌਂਕ ਹੁੰਦਾ ਸੀ ਵੀ ਅਸੀਂ ਲੋਕਾਂ ਸਾਹਮਣੇ ਗਾ ਰਹੇ ਹਾਂ, ਸਾਡੇ ਫੈਨ ਕਿੰਨੇ ਆ ਜੀ, ਲੋਕ ਆਟੋਗ੍ਰਾਫ ਲੈਂਦੇ ਸੀ ਜੀ। ਰਾਈਟ, ਸੋ ਉਹ ਵੀ ਵਕਤ ਸੀ, ਹੈ ਨਾ। ਅੱਜ ਕਿਤੇ ਨਾ ਕਿਤੇ ਬਹਿ ਕੇ ਸੋਚਦੇ ਹੋ ਵੀ ਜਿਸ ਤਰੀਕੇ ਦੇ ਨਾਲ ਇੰਡਸਟਰੀ ਦੀ ਜਾਂ ਕਲਾਕਾਰਾਂ ਦੀ ਸਪੋਰਟ ਤੁਹਾਨੂੰ ਜਾਂ ਤੁਹਾਡੇ ਬੇਟੇ ਨੂੰ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲ ਪਾਈ ਹੈ? ਨਹੀਂ ਸਾਨੂੰ, ਹਾਂ, ਕਲਾਕਾਰਾਂ ਦੀ ਸਪੋਰਟ ਨਹੀਂ, ਦੇਖੋ ਜਿਵੇਂ ਹੁਣ ਸਿੰਗਰ ਮੇਰੇ ਨਾਲ ਜਿਵੇਂ ਗਾਉਂਦੇ ਸੀਗੇ ਉਹਨਾਂ ਨਾਲ ਤਾਂ ਚਲੋ ਆਪਾਂ ਰਹਿਸਲ ਕਰਦੇ ਸੀ, ਸਪੋਰਟ ਤਾਂ ਹੋ ਹੀ ਜਾਂਦੀ ਹੈ ਨਾ ਜਦੋਂ ਆਪਾਂ ਗਾਇਕੀ ਕਰਦੇ ਹਾਂ। ਬਾਂਹ ਫੜਨ ਦੀ ਜੇ ਗੱਲ ਕਰੀਏ, ਜੇ ਮੁੱਖੀ ਜੀ ਦੀ ਗੱਲ ਕਰੀਏ, ਉਹਦੀ ਤਾਂ ਵਿਚਾਰੇ ਦੀ ਬਾਂਹ ਪਹਿਲਾਂ ਹੀ ਉਹਨੇ ਛੱਡਤੀ ਨਾ ਬੀਟੂ ਨੇ, ਦੇਖੋ ਉਹਨੇ ਮੁੰਡੇ ਨੂੰ ਰੋਲ ਕੇ ਹੀ ਰੱਖਤਾ, ਤਾਜੀ ਦੀ ਗੱਲ ਕਰ ਰਹੇ। ਹਾਂ, ਮੈਂ ਦੇਖੋ ਮੈਂ ਉੱਤੇ
केस भी किया सी। देखो मैं एड्डी वड्डी गल कह लगी हाँ, लेकिन मैं बड़ा गुस्सा आया भी इन्ना गीत चलिया तू कम से कम वह बेचारे का। तो तुम दसिया ही होना मुखी जी ने भी मैं उन्हें उत्थे भी नहीं लैके गया जिथे अपना अवार्ड छड़ गए। हाँ तो वह बेचारा मैं उसकी जो इंटरव्यू सुनी वह बेचारा रोंदा सी। तो मेरा तो बच्चा मैनू तो आप मेरा भी तो उही हाल होना सी, लेकिन चलो कोई नहीं हजे भी मैं क्या कुछ नहीं होया तू कह हजे मतलब तू होर मेहनत कर ला अपना गाओ ठीक है ना। उस बंदे ने कुछ नहीं सोचे बिटू ने। मैं फिर की दसा थानू चल छड्डो पर मैं इस बिहाफ से पूछ रही जिदा असी एक अपना ही जगह बनाने जी, उस जगह दे विच असी अपने आप नू खड़ा करते हैं है ना। लेकिन आने वाले टाइम दे विच असी ये तो उम्मीद कर सकते हैं कि जे कोई वक्त अजिहा आया है जिथे मुखी जी नू एक्चुअल दे विच लोड़ सी, ते जे कोई होर आके अगो बांह फड़ लैंदा ते इन्ने साल खराब ना हुंदे, इन्ने साल उह डिप्रेशन च ना रहिंदे। ये तो सोचते हैं जी, ये तो वधिया। फिर इन्ने भी नहीं सोचा कुछ भी, फिर इहदी मैरिज करती मैं। मैरिज करन तो बाद ते बिलकुल ही करदा ही रह गया फिर है ना। घर वाले भी इहदी सोहणी सुनखी सी वह फिर तुम पता जो पूजा ना यदि रिकॉर्डिंग होनी सी उन्हें जा नहीं दिता। सही गल आ भी नहीं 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 मैं क्या कुछ नहीं हों फिर की रिकॉर्डिंग ही है पर कुछ है जो बेचारे की हालात बट हूँ बट हाँ बहुत बच्चे बहुत अच्छा जी। मैं उन्होंने हौसला देनी हाँ भी बेटा तू कर कुछ ठीक है ना। मैं भी तेरे नाल हाँ, मेरे नाल जाता फंक्शन से वह। हाँ जी हाँ जी। फिर मैं ए लगता हौसला इन्ना हों बेटा नाल आ है ते फिर किसी चीज़ की वो नहीं होंगी कोई घबराहट नहीं होंगी है ना जी। मेरे मानक साहब कितने ना कितने तुसी ते मानक साहब जो तुहाडी जिहड़ी जोड़ी है वह बहुत ज़्यादा मकबूलीयत उसनू मिल चुकी सी है ना। गाने और वह अखाड़े का रौनक जिहड़ी है वक्री होंगी सी उन्हां ते जाण पिछों पहली बार अखाड़े ते खड़ना और फिर ऑडियंस दे अगे उस एनर्जी दे नाल गाना पर उन्हां तों बिना बहुत माड़ा लगता सी जी बहुत ज्यादा। फिर उन्होंने बेटे नू भी मैं सोचा सी चलो नहीं सॉरी युद्धवीर भी चलो उन्होंने भी मैं उन्होंने मैं कनेडा तो आके उन्होंने घर हर रोज जाती हर रोज जाती सी। एक इंटरव्यू च भी बैठी मैं उहदे नाल। अच्छा हाँ तो मैं प्राइम एशिया की इंटरव्यू सी ते मैनू मैं अपने भैन जी साढ़े कहिंदे सरबजीत जी भी तू नाल बह जा युद्धवीर दे ਤੇ ਅਸੀਂ ਇਹੀ ਕਾਮਨਾ ਕਰਨੀ ਦੁਆ ਕਰਦੇ ਹਾਂ ਬਾਬਾ ਜੀ ਅੱਗੇ ਫਿਰ ਵੀ ਸਹਾਰਾ ਮਨ। ਤੇ ਜਦੋਂ ਅਖੀਰਲੇ ਦਿਨਾਂ ਦੇ ਵਿੱਚ ਉਹ ਬਿਮਾਰ ਸਨ ਹੈ ਨਾ ਜੁਦਵੀਰ ਨਹੀਂ ਆਪਣਾ ਮਾਨਕ ਸਾਹਿਬ ਜੀ ਹਾਂ ਮੁਲਾਕਾਤ ਹੋਈ ਸੀ ਮੈਂ ਹਾਂਜੀ ਹਾਂਜੀ ਮੈਂ ਨਾ ਕੈਨੇਡਾ ਜਾਣਾ ਸੀਗਾ ਤੇ ਮੈਂ ਮਿਲਣ ਗਈ ਭਾਜੀ ਹੁਣਾਂ ਨੂੰ ਤੇ ਭਾਜੀ ਨੇ ਮੇਰਾ ਹੱਥ ਫੜ ਲਿਆ ਮੈਂ ਭਾਜੀ ਯਾਰ ਦਾ ਚੌਥਾ ਕਿਹੜਾ ਯਾਦ ਹੈ ਨਾ ਵਿਚਾਰੇ ਨੇ ਹਾਂ ਬਸ ਤੇ ਹਿੱਲ ਵੀ ਨਹੀਂ ਸੀ ਸਕਦੇ ਕਿ ਮਤਲਬ ਫਿਰ ਮੈਂ ਉਦੋਂ ਮਿਲੀ ਬਸ ਮੈਂ ਚਾਰ ਕੁ ਦਿਨ ਪਹਿਲੋਂ। ਫਿਰ ਉਹਨਾਂ ਦੀ ਬਰਸੀ ਤੋਂ ਬਾਅਦ ਮੇਰੀ ਫਲਾਈਟ ਸੀ ਅਤੇ ਮੈਂ ਵਾਈਟ ਸੂਟ ਇੱਕ ਲਿਆ ਸੀ ਮੇਰੇ ਚਾਚੇ ਕਹਿੰਦੇ ਤੂੰ ਵਾਈਟ ਸੂਟ ਪਾਈ ਉੱਥੇ ਕਨੇਡਾ ਉਹ ਮੈਂ ਵਾਈਟ ਸੂਟ ਸਵਾ ਲਿਆ ਉਹ ਜਦੋਂ ਦੇਖੋ ਐਸੀ ਕਿਸਮਤ ਕਿ ਮੈਂ ਉਹ ਬਰਸੀ 'ਤੇ ਪਾਇਆ ਸੂਟ ਦੇਖੋ ਜੀ ਬੜਾ ਮਨ ਨੂੰ ਕੀ ਦੱਸੀਏ ਤੁਹਾਨੂੰ ਬੜਾ ਦੁੱਖ ਲੱਗਦਾ ਪਰ ਸਾਡਾ ਬਹੁਤ ਉਹਨਾਂ ਨਾਲ ਪਿਆਰ ਸੀਗਾ ਉਹੋ ਜਿਹਾ ਕਲਾਕਾਰ ਪੈਦਾ ਹੀ ਨਹੀਂ ਹੋ ਸਕਦਾ। ਬਿਲਕੁਲ ਬਿਲਕੁਲ ਸੋ ਤੁਸੀਂ ਦੱਸ ਰਹੇ ਸੀ ਵੀ ਯੂਟਿਊਬ 'ਤੇ ਤੁਸੀਂ ਗੀਤ ਜਦੋਂ ਖੋਲ੍ਹ ਵੇਖਦੇ ਹੋ ਹਾਂਜੀ ਹਾਂਜੀ ਹਾਂ ਦੇਖੋ ਸਾਡੀ ਬਹੁਤ ਆ ਜੀ ਬਹੁਤ ਗੀਤ ਆ ਅਤੇ ਉਸ ਟਾਈਮ 'ਤੇ ਅਜਿਹਾ ਨਹੀਂ ਲੱਗਦਾ ਵੀ ਇਹ ਕੁਦਰਤ ਕੀ ਹੈ ਇਹ ਸਮਾਂ ਕਿਸ ਤਰ੍ਹਾਂ ਬਦਲ ਜਾਂਦਾ ਹੈ। ਹਾਂਜੀ ਹਾਂਜੀ ਇਹ ਤਾਂ ਬਸ ਸਮਾਂ ਤਾਂ ਹੁਣ ਬਦਲਦਾ ਹੀ ਆ ਸਮਾਂ ਨੂੰ ਕੋਈ ਨਹੀਂ ਰੋਕ ਸਕਦਾ ਅਤੇ ਇਹ ਆ ਕਿ ਤੁਸੀਂ ਆਪਣੇ ਆਪ ਨੂੰ ਜਿਹੜਾ ਸਿੰਗਰ ਆ ਵਧੀਆ ਸਿੰਗਰ ਆ ਰਹਿਸਲ ਕਰੋ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖੋ ਅਤੇ ਚਲੋ ਜਿਵੇਂ ਤੁਸੀਂ ਦੁਨੀਆ ਦੇ ਨਾਲ ਚੱਲੀ ਚੱਲਦੇ ਹੋ ਚੱਲੀ ਜਾਓ। ਅੱਜ ਤੁਸੀਂ ਇੱਥੇ ਹੋ ਖੁਸ਼ ਹੋ ਠੀਕ ਹੈ ਪਰਿਵਾਰ ਹੈ ਆਪਣਾ ਕਰੀਅਰ ਵੀ ਨਾਲ ਦੇ ਨਾਲ ਚੱਲ ਰਿਹਾ ਹੈ ਨਾ ਕਿਸੇ ਚੀਜ਼ ਦਾ ਕਿਸੇ ਨਾ ਕਿਸੇ ਚੀਜ਼ ਦਾ ਮਲਾਲ ਹੈ ਜ਼ਿੰਦਗੀ 'ਚ ਕਿੱਦਾਂ ਮਤਲਬ ਕਿਸੇ ਚੀਜ਼ ਦਾ ਮਲਾਲ ਹੈ ਆਈ ਮੀਨ ਕਿਸੇ ਚੀਜ਼ ਨੂੰ ਸੋਚ ਕੇ ਪਛਤਾਵਾ ਹੁੰਦਾ ਅੱਜ ਵੀ ਨਹੀਂ ਨਹੀਂ ਕੁਛ ਪਛਤਾਵਾ ਪਰਮਾਤਮਾ ਦਾ ਪੂਰਾ ਸ਼ੁਕਰ ਮੰਨਦੇ ਹੋ ਬਹੁਤ ਸ਼ੁਕਰ ਮਨਾਉਂਦੀ ਹਾਂ ਕਿ ਦਾਤਾ ਜੀ ਨੇ ਬੜੀ ਰਹਿਮਤ ਕੀਤੀ ਹੋਈ ਆ ਹਰ ਚੀਜ਼ ਤੋਂ ਮੈਂ ਸੈੱਟ ਹਾਂ ਜੀ ਅਤੇ ਬਾਕੀ ਕੁਛ ਕਲਾਕਾਰਾਂ ਦੇ ਦੁੱਖ ਹੁੰਦੇ ਆਪਾਂ ਨੇ ਉਹ ਨਹੀਂ ਦੱਸ ਸਕਦੇ। ਹਾਂਜੀ ਠੀਕ ਚਲੋ ਪਰਮਾਤਮਾ ਸਾਰੇ ਦੁੱਖਾਂ ਨੂੰ ਦੂਰ ਕਰੇ ਤੰਦਰੁਸਤੀ ਬਖਸ਼ੇ ਅਤੇ ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਵਿਲ ਪਾਵਰ ਹੈ ਜਿਹੜੀ ਪੋਜ਼ਿਟਿਵਿਟੀ ਹੈ ਤਾਂ ਬਣਾ ਕੇ ਰੱਖੋ। ਸੋ ਹੁਣ ਅੱਗੇ ਕੀ ਪਲੈਨਿੰਗ ਹੈ ਮੈਨੂੰ ਦੱਸੋ ਦੋ ਲਾਈਨਾਂ ਸੁਣਾਈ ਦਿਓ ਜਿਹੜਾ ਗਾਣਾ ਆ ਰਿਹਾ। ਹਾਂਜੀ ਹਾਂਜੀ ਮੇਰਾ ਲੋਹੜੀ 'ਤੇ ਰਿਲੀਜ਼ ਕਰ ਰਿਹਾ ਗੀਤ ਜਸਵਿੰਦਰ ਸੰਧੂ ਅਤੇ ਕੁਲਦੀਪ ਕੌਰ ਜੀ ਪੀ ਐੱਸ ਐੱਫ ਗੁਣਗਾਵਾਂ ਕੰਪਨੀ ਵਾਲੇ। ਹਾਂਜੀ ਅੱਛਾ ਜੀ ਅਤੇ ਉਹ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਂਦੀ ਹਾਂ।
ਹੁਣ ਲੰਘੂੰਗੀ ਵੇ ਮੈਂ ਤਾਂ ਇੱਕ ਤਾਣ ਤਾਣ ਕੇ ਗੱਭਰੂ ਨਚਾਉਣੇ ਵੇ ਮੈਂ ਜਾਣ ਜਾਣ ਕੇ ਦਿਲ ਵਿੱਚ ਤੇਰੇ ਜੋ ਸਵਾਲ ਹੈ ਉਂਗਲਾਂ 'ਤੇ ਗੱਭਰੂ ਕਮਾਉਣ ਦਾ ਮੇਰਾ ਵੱਖਰਾ ਹੀ ਮੁੰਡਿਆ ਕਮਾਲ ਹੈ ਉਂਗਲਾਂ 'ਤੇ ਗੱਭਰੂ ਕਮਾਉਣ ਦਾ ਮੇਰਾ ਵੱਖਰਾ ਹੀ ਮੁੰਡਿਆ ਕਮਾਲ ਹੈ ਉਂਗਲਾਂ 'ਤੇ ਗੱਭਰੂ ਨਚਾਉਣ ਦਾ। ਕਿਆ ਬਾਤ ਹੈ। ਸੋ ਅੱਜ ਵੀ ਉਹੀ ਹਰਕਤ, ਅੱਜ ਵੀ ਉਹੀ ਨਜ਼ਾਕਤ ਹੈ। ਮਤਲਬ ਤੁਸੀਂ ਬਲੈਸਡ ਹੋ, ਹੈ ਨਾ, ਤੁਸੀਂ ਇਸ ਚੀਜ਼ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ। ਸੋ ਤੁਹਾਡੇ ਅੰਦਰ ਇੱਕ ਬੜੀ ਯੰਗ ਜੀ ਕੁੜੀ ਨਜ਼ਰ ਆਉਂਦੀ ਹੈ। ਸੋ ਥੈਂਕ ਯੂ ਸੋ ਵੈਰੀ ਮੱਚ, ਤੁਸੀਂ ਆਪਣਾ ਵਕਤ ਸਾਨੂੰ ਦਿੱਤਾ ਐਂਡ ਪਰਮਾਤਮਾ ਤੰਦਰੁਸਤੀ ਬਣਾਈ ਰੱਖੀ, ਪੋਜ਼ਿਟਿਵਿਟੀ ਬਣਾਈ ਰੱਖੀ, ਤੇ ਤੁਸੀਂ ਇਸੇ ਤਰ੍ਹਾਂ ਸੋਹਣੇ ਸੋਹਣੇ ਅੰਦਾਜ਼ ਨੂੰ ਲੈ ਕੇ ਸੋਹਣੇ ਗੀਤਾਂ ਦੇ ਨਾਲ ਐਂਟਰਟੇਨ ਕਰਦੇ ਰਹੋ ਤੁਹਾਡੇ ਫੈਨਸ ਨੂੰ। ਥੈਂਕ ਯੂ ਜੀ, ਥੈਂਕ ਯੂ ਮੈਮ, ਤੁਸੀਂ ਵੀ ਬਹੁਤ ਸੋਹਣੇ ਹੋ, ਬਹੁਤ ਖੂਬਸੂਰਤ ਹੋ, ਮੈਂ ਤੁਹਾਡੀ ਫੈਨ ਹਾਂ। ਥੈਂਕ ਯੂ ਸੋ ਮੱਚ, ਥੈਂਕ ਯੂ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਬਲੈਸਿੰਗ ਹੈ। ਸੋ ਬਹੁਤ ਸ਼ੁਕਰ ਪਰਮਾਤਮਾ ਦਾ, ਥੈਂਕ ਯੂ ਜੀ, ਦੇ ਰਹੋ ਪਰਮਾਤਮਾ। ਥੈਂਕ ਯੂ। ਸੋ ਤੁਸੀਂ ਸਾਰੇ ਵੇਖ ਰਹੇ ਸੀ ਅੱਜ ਦੀ ਇੱਕ ਖਾਸ ਗੱਲਬਾਤ, ਮੁਲਾਕਾਤ ਹੋਈ ਕੁਲਦੀਪ ਕੌਰ ਜੀ ਦੇ ਨਾਲ। ਬਹੁਤ ਸੋਹਣੇ ਸੋਹਣੇ ਗਾਣੇ ਉਹਨਾਂ ਨੇ ਦਿੱਤੇ ਹੈ ਔਰ ਬਹੁਤ ਵੱਡੇ ਫਨਕਾਰਾਂ ਦੇ ਨਾਲ ਸਟੇਜ ਸਾਂਝਾ ਕੀਤਾ ਹੈ ਔਰ ਮਾਣ ਵਾਲੀ ਗੱਲ ਇਹ ਹੈ ਕਿ ਅੱਜ ਵੀ ਉਹ ਆਪਣੀ ਆਵਾਜ਼ ਦੇ ਜ਼ਰੀਏ ਸਾਨੂੰ ਸਾਰਿਆਂ ਨੂੰ, ਆਪਣੇ ਫੈਨਸ ਨੂੰ ਗੀਤਾਂ ਦੇ ਜ਼ਰੀਏ ਐਂਟਰਟੇਨ ਕਰਨ ਦਾ ਜਿਹੜਾ ਉਹ ਜਜ਼ਬਾ ਰੱਖਦੇ ਨੇ ਔਰ ਕਰ ਵੀ ਰਹੇ ਨੇ। ਸੋ ਬਹੁਤ ਜਲਦੀ ਉਹਨਾਂ ਦਾ ਗੀਤ ਵੀ ਆਉਣ ਵਾਲਾ ਹੈ, ਜਿਹੜੇ ਆ ਚੁੱਕੇ ਨੇ ਉਹ ਤੁਸੀਂ ਆਮ ਸ਼ੋਰ ਸੁਣੇ ਹੋਣਗੇ। ਪਿਆਰ ਵੀ ਦਿੱਤਾ, ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖੋ, ਵੇਖਦੇ ਰਹੋ ਸਿਨੇ ਪੰਜਾਬੀ, ਆਪਣਾ ਅਤੇ ਆਪਣਿਆਂ ਦਾ ਰੱਖੋ ਖਿਆਲ, ਸਟੇ ਪੋਜ਼ਿਟਿਵ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।